ਸਭ ਤੋਂ ਪਹਿਲਾਂ ਆਪਾਂ ਮੰਗਲਾ ਚਰਨ ਤੋਂ ਸ਼ੁਰੂ ਕਰੀਏ। ਆਪ ਜੀ ਨੂੰ ਬੇਨਤੀ ਆ ਵੀ ਸਾਰੇ ਜਾਣੇ ਚੌਂਕੜੀਆਂ ਮਾਰ ਕੇ ਸਿੱਧੇ ਬੈਠ ਕੇ ਤੇ ਹੱਥ ਜੋੜ ਕੇ ਤੇ ਰਲ ਮਿਲ ਕੇ ਆਪਾਂ ਮੰਗਲਾ ਚਰਨ ਪੜ੍ਹੀਏ। ਸੋ ਆਮ ਗੋਇੰ ਟੂ ਰਿਪੀਟ ਇਟ ਟਵਾਈਸ। ਮੈਂ 2 ਵਾਰੀ ਉਚਾਰਨ ਕਰੂੰਗੀ, ਫਿਰ ਤੁਸੀਂ ਪਿੱਛੇ ਪਿੱਛੇ 2 ਵਾਰੀ ਉਚਾਰਨ ਕਰਿਓ। आद निरंजन है गुरु नानक, आद निरंजन है गुरु नानक, तार के मूरत है जग आयो, तार के मूरत है जग आयो। So ਆਪਾਂ ਕਿਉਂ ਆਏ ਇੱਥੇ? It's summer time, you know, we could be at home, we could be on vacation. ਆਪਾਂ ਘੁੰਮਣ ਫਿਰਨ ਜਾ ਸਕਦੇ ਸੀਗੇ, ਸਮਰ ਟਾਈਮ ਗਰਮੀਆਂ ਨੇ ਹਨਾ, ਆਪਾਂ ਫਨ ਕਰ ਸਕਦੇ ਸੀ, ਪਰ ਮਹਾਰਾਜ ਦੀ ਕਿਰਪਾ ਨਾਲ ਮਹਾਰਾਜ ਨੇ ਆਪਣੇ ਸਾਰਿਆਂ ਤੇ ਤਰਸ ਕਰਕੇ ਆਪਾਂ ਨੂੰ ਇੱਥੇ ਸੱਦਿਆ। ਤੇ ਕੋਈ ਕਾਰਨ ਹੋਊਗਾ ਹਨਾ ਵੀ ਆਪਾਂ ਨੂੰ ਇੱਥੇ ਕਿਉਂ ਸੱਦਿਆ। Like there's only a handful of us in this room, in this darbar. Anyone from all of California or Fresno could have been here, but Maharaj chose you. Maharaj ne thonu chuniya ਇੱਥੇ ਆਉਣ ਵਾਸਤੇ, 5 ਦਿਨ ਇੱਥੇ ਲਾਉਣ ਵਾਸਤੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ। So please, I beg you not to take that for granted. It's such a big blessing that is hard to understand at this age. ਪਰ ਜਦੋਂ ਆਪਾਂ ਵੱਡੇ ਹੁੰਦੇ ਆ ਆਪਾਂ ਨੂੰ ਅਹਿਸਾਸ ਹੁੰਦਾ ਵੀ ਜਿਹੜੀ ਇਹ ਘੜੀਆਂ ਆਪਾਂ ਨੂੰ ਸਤ ਸੰਗਤ 'ਚ ਬਖਸ਼ੀਆਂ ਮਹਾਰਾਜ ਨੇ ਬਹੁਤ ਕੀਮਤੀਆਂ ਨੇ। So I urge you to take every second, every moment very, very to your heart and very special. Keep it very special to your heart. So what is the purpose of camp? You've probably been to many other camps, or maybe this is the camp that you go to. Maybe this is your first camp. Who knows who's in that picture? Very good. Sant Baba Kartar Singh ji, Sant Yani Kartar Singh ji, ਦਮਦਮੀ ਟਕਸਾਲ ਦੇ 13ਵੇਂ ਮੁਖੀ ਹੋਏ ਨੇ। They were after Sant Gurbatan Singh ji, who are referred to as Vade Mahapark, who was the 12th ਜਥੇਦਾਰ of ਦਮਦਮੀ ਟਕਸਾਲ। ਸੋ ਜਿਹੜੇ ਸੰਤ ਕਰਤਾਰ ਸਿੰਘ ਜੀ ਸੀਗੇ ਉਹ ਹਰ ਸਾਲ ਆਪਣੇ ਜਿਹੜੇ ਟਕਸਾਲ ਦੇ ਸਿੰਘਾਂ ਨੂੰ ਕੈਂਪ ਤੇ ਲੈ ਕੇ ਜਾਂਦੇ ਹੁੰਦੇ ਸੀ ਰਾਮਪੁਰ ਖੇੜੇ, ਤੇ ਉਹ ਕੈਂਪ ਦਾ ਨਾਮ ਸੀਗਾ ਨਾਮ ਅਭਿਆਸ ਕਮਾਈ ਕੈਂਪ। ਐਂਡ ਇਟ ਯੂਜ਼ਡ ਟੂ ਬੀ ਵਿਦ ਸੰਤ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ। ਉਹਨਾਂ ਦੀ ਮੈਂ ਗੱਲ ਕੱਲ੍ਹ ਨੂੰ ਥੋੜ੍ਹੀ ਜਿਹੀ ਕਰੂੰਗੀ, ਸੰਤ ਹਰਨਾਮ ਸਿੰਘ ਜੀ ਦੀ। ਸੋ ਉਹ ਹਰ ਸਾਲ ਉਸ ਕੈਂਪ 'ਚ ਜਾਂਦੇ ਹੁੰਦੇ ਸੀ, ਸਾਰੇ ਸਿੰਘ ਰਲ ਮਿਲ ਕੇ ਅੰਮ੍ਰਿਤ ਵੇਲਾ ਕਰਦੇ ਸੀਗੇ, ਪਾਠ ਕਰਦੇ ਸੀਗੇ, ਬਾਣੀ ਪੜ੍ਹਦੇ ਸੀਗੇ, ਸੰਗਤ ਕਰਦੇ ਸੀਗੇ, ਸੇਵਾ ਕਰਦੇ ਸੀਗੇ। ਤੇ ਸੰਤ ਕਰਤਾਰ ਸਿੰਘ ਜੀ ਹਮੇਸ਼ਾ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ ਹਰੇਕ ਕੈਂਪ 'ਚ, ਕਹਿੰਦੇ ਤੁਹਾਡਾ ਕੈਂਪ ਤਾਂ ਹੀ ਸਫਲਾ ਹੋਊਗਾ ਜੇ ਤੁਸੀਂ ਅੱਜ ਇੱਕ ਗੁਣ ਇੱਥੇ ਲੈ ਕੇ ਜਾਓਗੇ ਤੇ ਇੱਕ ਆਪਣਾ ਛੱਡ ਕੇ ਜਾਓਗੇ। What does that mean? Only then your camp will be safal, it will be worthwhile. If you take a virtue, if you apna a virtue, je ek gun grahan karange te ek apna chhad ke jawange. And we're going to talk in more detail about gunas and avgunas in the upcoming days. But if you have bad habits, te ਆਪਾਂ ਸਾਰੇ ਆਪਣੇ ਆਪ ਨੂੰ ਜਾਣਦੇ ਆ, ਰਾਈਟ, ਵੀ ਆਪਣੇ ਕਿਹੜੇ ਬੈਡ ਹੈਬਿਟਸ ਨੇ। ਆਪਾਂ ਸ਼ਾਇਦ ਨਹੀਂ ਦਿਖਾਉਂਦੇ ਬਾਹਰ, ਪਰ ਆਪਾਂ ਨੂੰ ਅੰਦਰ ਪਤਾ ਆ ਵੀ ਆਪਾਂ ਆਪਣੇ ਵਿੱਚ ਕੀ ਘਾਟਾਂ ਨੇ, ਹਨਾ। ਸੋ ਜੇ ਆਪਾਂ ਨੂੰ ਪਤਾ ਵੀ ਆਪਾਂ ਅੰਮ੍ਰਿਤ ਵੇਲੇ ਨਹੀਂ ਉੱਠਦੇ, ਆਪਾਂ ਕੋਸ਼ਿਸ਼ ਕਰੀਏ ਵੀ ਗੁਰੂ ਸਾਹਿਬ ਜੀ ਨਾਲ ਪ੍ਰੋਮਿਸ ਕਰੀਏ ਜਾਂ ਆਪਣੇ ਮਨ ਵਿੱਚ ਪ੍ਰੋਮਿਸ ਕਰੀਏ ਵੀ ਆਪਾਂ ਇਸ ਕੈਂਪ ਤੋਂ ਬਾਅਦ ਆਪਾਂ ਸ਼ੁਰੂ ਕਰੀਏ। ਦਿਸ ਇਜ਼ ਅ ਚਾਂਸ, ਬਿਕਾਜ਼ ਜਦੋਂ ਆਪਾਂ ਇਕੱਠੇ ਹੁੰਦੇ ਹਾਂ ਹਨਾ, ਆਪਾਂ ਇੰਸਪਾਇਰ ਬਹੁਤ ਹੋ ਜਾਂਦੇ ਹਾਂ। ਦੈਟਸ ਦ ਪਾਵਰ ਆਫ ਸੰਗਤ। ਸੰਗਤ ਵਿੱਚ ਬਹੁਤ ਜ਼ਿਆਦਾ ਤਾਕਤ ਆ ਜਦੋਂ ਆਪਾਂ ਇਕੱਠੇ ਹੁੰਦੇ ਹਾਂ ਤੇ ਇੰਸਪੀਰੇਸ਼ਨ ਬਹੁਤ ਮਿਲਦੀ ਆ। ਸੋ ਟੇਕ ਦੈਟ ਇੰਸਪੀਰੇਸ਼ਨ to inspire yourself to better your ਜੀਵਨ, ਆਪਣੇ ਜੀਵਨ ਦੇ ਵਿੱਚ ਵਾਧਾ ਕਰਨ ਲਈ ਆਈਏ। So I love the name of the camp, Camp Jeevan. ਆਪਾਂ ਇੱਥੇ ਜੀਵਨ ਸੁਧਾਰਨ ਲਈ ਆਏ ਹਾਂ, ਜੀਵਨ ਵਿੱਚ ਵਾਧਾ ਕਰਨ ਲਈ ਆਏ ਹਾਂ। What is the importance of ਗੁਣ? ਵੀ ਗੁਣ
ਕਿਉਂ ਜ਼ਰੂਰੀ ਨੇ? You can be a bad person but still do simran. Isn't that good enough? So we read this every day. ਆਪਾਂ ਰੋਜ਼ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਵਿਣ ਗੁਣ ਕੀਤੇ ਭਗਤ ਨਾ ਹੋਏ। ਬਿਨਾਂ ਗੁਣਾਂ ਤੋਂ ਭਗਤੀ ਨਹੀਂ ਹੋ ਸਕਦੀ। ਆਪਾਂ ਜਿੰਨਾ ਮਰਜ਼ੀ ਸਿਮਰਨ ਕਰੀ ਜਾਈਏ, ਪਰ ਜੇ ਆਪਾਂ ਕਿਸੇ ਹੋਰ ਨੂੰ ਦੁੱਖ ਦੇ ਜਾਈਏ or we were a really bad person, ਗੁਰੂ ਸਾਹਿਬ ਜੀ is not going to be happy, ਹੈ ਨਾ? ਫਿਰ ਆਪਾਂ ਮਾੜੇ ਕਰਮ ਇਕੱਠੇ ਕਰ ਕਰਕੇ ਤੇ ਫਿਰ ਭਗਤੀ ਕਰਨ ਦਾ ਫਾਇਦਾ ਨਹੀਂ। ਸੋ ਮਹਾਰਾਜ ਕਹਿੰਦੇ ਵੀ ਗੁਣਾਂ ਤੋਂ ਬਗੈਰ ਆਪਾਂ ਭਗਤੀ ਨਹੀਂ ਕਰ ਸਕਦੇ। So how do you even get these guns? And this answer Maharaj ji provides in the Pankti before. ਸਭ ਗੁਣ ਤੇਰੇ ਮੈਂ ਨਾ ਹੀ ਕੋਈ। ਆਪਾਂ ਆਪਣੇ ਦਿਲ ਵਿੱਚ ਅਰਦਾਸ ਕਰੀ ਵੀ ਮਹਾਰਾਜ ਸਭ ਗੁਣ ਤੇਰੇ, ਇਹ ਸਾਰੇ ਗੁਣ ਤੁਹਾਡੇ ਹੀ ਨੇ, ਤੁਸੀਂ ਹੀ ਦੇਣੇ ਨੇ, ਹੈ ਨਾ? That's only when we can get Maharaj ji's kirpa, if we become humble and we beg and we become a bhikhari, when we become a beggar and we learn how to ask Maharaj ji for these guns. So ਸਭ ਗੁਣ ਤੇਰੇ ਮੈਂ ਨਾ ਹੀ ਕੋਈ। ਮਹਾਰਾਜ ਮੇਰੇ ਕੋਲ ਤਾਂ ਕੁਛ ਵੀ ਨਹੀਂ ਹੈਗਾ, ਵੀ ਸਾਰੇ ਤੁਹਾਡੇ ਗੁਣ ਨੇ ਮਹਾਰਾਜ, ਤੁਸੀਂ ਬਖਸ਼ ਦਿਓ ਤੇ ਮੈਨੂੰ ਗੁਣ ਬਖਸ਼ੋ ਤਾਂ ਕਿ ਮੈਂ ਭਗਤੀ ਕਰ ਸਕਾਂ। ਹਾਂਜੀ, ਸੋ ਭਗਤੀ ਕਿਉਂ ਕਰਨੀ ਜ਼ਰੂਰੀ ਆ? ਆਪਾਂ ਰੋਜ਼ ਰਹਿਰਾ ਸਾਹਿਬ ਜੀ ਦੇ ਵਿੱਚ ਪੜ੍ਹਦੇ ਹਾਂ। ਮੇਰੀ ਬੇਨਤੀ ਆ ਵੀ ਆਪਾਂ ਸਾਰੇ ਇਹ ਪੰਕਤੀ ਗਾਈਏ ਇਕੱਠੇ। I'll sing it first. ਪਈ ਪ੍ਰਾਪਤ ਮਾਨੁਖ ਦੇ ਹੋਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪ੍ਰਾਪਤ ਮਾਨੁਖ ਦੇ ਹੋਰੀਆ, ਗੋਬਿੰਦ ਮਿਲਣ ਕੀ ਇਹ ਬਰੀਆ। ਪਈ ਪ੍ਰਾਪਤ ਮਾਨੁਖ ਦੇ ਹੋਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਈ ਪ੍ਰਾਪਤ ਮਾਨੁਖ ਦੇ ਹੋਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਅਵਰ ਕਾਜ ਤੇਰਾ ਕਿਤੈ ਨਾ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਮਿਲ ਸਾਧ ਸੰਗਤ ਭਜ ਮਹਾਰਾਜ ਜੀ ਕਹਿੰਦੇ ਨੇ ਭਈ ਪ੍ਰਾਪਤ ਮਾਨੁਖ ਦੇ ਹੁਰੀਆ। ਜਿਹੜੀ ਮਨੁੱਖਾ ਜਨਮ ਆਪਾਂ ਨੂੰ ਮਿਲਿਆ ਇਹ ਸੌਖਾ ਨਹੀਂ ਮਿਲਿਆ। This is very rare that we've gotten this human life. ਭਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਆਪਾਂ ਨੂੰ ਇਹ ਵਾਰੀ ਮਿਲੀ ਆ। ਬਰੀਆ means ਵਾਰੀ। It's our turn to meet God, to meet ਵਾਹਿਗੁਰੂ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਕੋਈ ਕੰਮ ਦਾ ਨਹੀਂ। There's no other thing that is worth your while here other than coming into Sadh Sangat and japing Naam and doing Naam Simran and doing Vichara and Seva together in Sangat. So sometimes, कई बारी बहुत औखा हुंदा भगती करनी, right? Sometimes we do Simran, कई बारी अपना मन नहीं जुड़दा. Sometimes we're doing Simran, we're doing Vaheguru, Vaheguru, but अपने मन दे विच किन्ने ख्याल चलदे ने, है ना? ते संत करतार सिंह जी, the photo I showed you before, ਉਹ ਮਨ ਦੀ ਚੰਚਲਤਾ ਬਾਰੇ ਉਹ ਦੱਸਦੇ ਨੇ. So what does chanchal mean? Does anybody know? Sorry? What does chanchal mean? Chanchal means cleverness. Our minds are very clever. So ਸਾਡੇ ਮਨ ਟਿਕਦੇ ਨਹੀਂ.
And Sant Kartar Singh Ji provides some examples for us to understand. So just like, you know how, who's been shooting before at a gun range or something? Okay, only a few of you. So when you shoot the gun, ਜਦੋਂ ਆਪਾਂ ਗੋਲੀ ਚਲਾਉਂਦੇ ਆ ਹਨਾ, ਜਿਹੜੀ ਗੋਲੀ ਆ ਉਹ ਬਹੁਤ ਤੇਜ਼ੀ ਨਾਲ ਨਿਸ਼ਾਨੇ ਤੱਕ ਜਾਂਦੀ ਆ. Very fast, the bullet goes from the gun to the target. And Sant Kartar Singh Ji ਕਹਿੰਦੇ ਨੇ ਕਿ ਜਿੰਨੀ ਤੇਜ਼ੀ ਨਾਲ ਗੋਲੀ ਨਿਸ਼ਾਨੇ ਤੱਕ ਜਾਂਦੀ ਆ ਉਹਦੇ ਨਾਲੋਂ ਵੀ ਤੇਜ਼ ਆਪਣਾ ਮਨ ਆ. Our mind is even faster and more gentle, more clever than a bullet going and hitting a target. And guns are really fast, as you guys have probably seen in movies. The dooja example dinde ne that the mind is even faster. You know when the sun comes out, ode kiran hunde a, means sun rays. Jede the kirans, they go about 1,000 miles within seconds. Hajara mil ਸਕਿੰਟਾਂ ਵਿੱਚ ਹੀ ਚੱਲ ਜਾਂਦੇ ਆ. ਤੇ ਸੰਤ ਕਰਤਾਰ ਸਿੰਘ ਜੀ ਕਹਿੰਦੇ ਵੀ ਜਿਹੜਾ ਮਨ ਆ ਉਹਦੇ ਨਾਲੋਂ ਵੀ ਤੇਜ਼ ਆ. We all seen ਨਿਸ਼ਾਨ ਸਾਹਿਬ outside of the ਗੁਰਦੁਆਰਾ. ਤੇ ਜਦੋਂ ਹਵਾ ਹੁੰਦੀ ਆ ਫਿਰ ਕੀ ਹੁੰਦਾ? What happens to the ਨਿਸ਼ਾਨ ਸਾਹਿਬ ਸਵਰਲਾ? ਹਾਂਜੀ, ਝੂਲਦਾ ਆ ਹਨਾ. ਕਈ ਵਾਰੀ ਬਹੁਤ ਛੇਤੀ ਇੱਦਾਂ ਕਰਦਾ ਆ when the wind is really fast. ਤੇ ਸੰਤ ਜੀ ਕਹਿੰਦੇ ਆ ਵੀ ਆਪਣਾ ਮਨ ਉਹਦੇ ਨਾਲੋਂ ਵੀ ਤੇਜ਼ ਆ, faster than a ਨਿਸ਼ਾਨ ਸਾਹਿਬ ਸਵਰਲਾ when it's windy. ਤੇ ਜਿਹੜਾ ਪਿੱਪਲ ਦਾ ਦਰਖਤ ਆ, the fourth photo, is a big tree with many leaves. ਪਿੱਪਲ ਦਾ ਦਰਖਤ, it has very tiny leaves at the top. ਤੇ ਜਦੋਂ ਹਲਕੀ ਜਿਹੀ ਵੀ ਹਵਾ ਹੋਵੇ ਨਾ ਉਹ ਫਿਰ ਵੀ ਹਿਲਦੇ ਰਹਿੰਦੇ ਆ. So there doesn't even have to be a lot of wind, but those leaves keep moving. And Santaji says that our minds are even more gentle than that. Our mind is so clever that it's faster and more gentle than all these four things. So in Maharaji's Bani, it says, Janam janam ki is man ko mad lagi, kala ho asya ho. That for many janams, ਕਿੰਨੇ ਜਨਮਾਂ ਚੋਂ ਆਪਾਂ ਨਿਕਲੇ ਆ. We have no idea how many janams we've been through. And throughout these janams, we've accumulated ਮੈਲ. ਆਪਾਂ ਨੇ ਮੈਲ ਇਕੱਠੀ ਕੀਤੀ ਆਪਣੇ ਮਨ ਤੇ ਇੰਨੀ ਮੈਲ ਹੋ ਗਈ ਕਿ ਆਪਣਾ ਮਨ ਕਾਲਾ ਹੋ ਗਿਆ. ਸਿਆਹ ਮੰਗੂ, ਸਵਾ ਮੰਗੂ, which is like ashes. When you have ashes that get on something, it's really hard to take it off. And Maharaj says, khanali dhoti ujni na ho gayi, je so tovan paho. Khanali is an oily kapda. Have you ever gotten oil on your clothes before? Is it hard to take it off? So Maharaj says, when you have an oily kapda, है ना, जे एक बहुत तेल नाल भरिया होया कपड़ा होवे, ਉਹਨੂੰ ਧੋਣ ਦੀ ਕੋਸ਼ਿਸ਼ ਕਰੀਏ, ਉਹ ਠੰਡਾ ਲੈਂਦਾ ਨਹੀਂ, the oil doesn't come off. ਜੇ 100 ਧੋਵਣ ਪਾਓ, even if you wash it 100 times, 100 ਵਾਰੀ ਜੇ ਆਪਾਂ ਵੀ ਧੋਈਏ ਫਿਰ ਵੀ ਨਹੀਂ ਜਿਹੜਾ ਤੇਲ ਨਿਕਲਦਾ ਕੱਪੜੇ ਵਿੱਚੋਂ. ਗੁਰ ਪ੍ਰਸਾਦੀ ਜੀਵਤ ਮਰੈ, ਉਲਟੀ ਹੋਵੇ ਮਤ ਬਦਲਾਹੋ. So how do we clean the mind that is so dirty from many lifetimes? Guru Prasadi. Who knows what Guru Prasad means? Hanji. Guru's kirpa. So Guru Sahib ji di kirpa to bagair ਆਪਾਂ ਮਨ ਦੀ ਮੈਲ ਨਹੀਂ ਧੋ ਸਕਦੇ. ਤੇ Guru Prasadi, Guru ji di kirpa ਦੇ ਨਾਲ ਜੀਵਤ ਮਰੈ. We can be dead while still alive. Who knows what that means? How can you be dead and alive at the same time? Somebody knew. Hanji. Sorry? No, this is a different concept, okay? So we're still alive, but apa man nu marna. We have to kill our minds. You know, remember how I was saying our minds are so dead, they never sit down. Our mind is always thinking about many things, right? And Maharaj said that with Guru Sahib's kirpa, we can actually kill our mind while we're still alive. Ulti hove mat badla, thinking for good mat, for Guru's thinking. Nanak mail na lagai na fir joni paho. And when that happens, fir apne man te mail nahi lagdi te appa 84 lakh juna to bach jane a.
So how do we tame the mind? ਆਪਾਂ ਕਿਸ ਤਰ੍ਹਾਂ ਨਾਲ ਆਪਾਂ ਮਨ ਨੂੰ ਕਾਬੂ ਕਰੀਏ, ਸੋਧੀਏ? ਹਾਂਜੀ, ਪਹਿਲਾਂ ਤਾਂ ਆਪਾਂ ਗੱਲ ਕੀਤੀ ਸੀ ਭਗਤੀ ਨਾਲ, ਹਨਾ? ਭਈ ਪ੍ਰਾਪਤ ਮਾਨਕ ਦੇ ਹੋਰਿਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤਾ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਭਗਤੀ ਦੇ ਨਾਲ ਆਪਾਂ ਮਨ ਨੂੰ ਸੋਧ ਸਕਦੇ ਹਾਂ। ਸੈਕੰਡਲੀ, ਸੰਗਤ ਵਿੱਚ ਆ ਕੇ, ਜਦੋਂ ਆਪਾਂ ਸੰਗਤ ਵਿੱਚ ਆਉਂਦੇ ਹਾਂ, ਇਟਸ ਐਕਚੁਅਲੀ ਅ ਡਿਫਰੈਂਟ ਇਫੈਕਟ। ਜਦੋਂ ਆਪਾਂ ਸੰਗਤ ਵਿੱਚ ਰਲ ਮਿਲ ਕੇ ਜਦੋਂ ਪਾਠ ਕਰਦੇ ਹਾਂ versus when you're at home alone doing ਪਾਠ, do you notice a difference in the way your mind is paying attention? Does anybody notice a difference? ਹਾਂਜੀ, ਸੋ ਜਦੋਂ ਆਪਾਂ ਸੰਗਤ ਵਿੱਚ ਆਉਂਦੇ ਹਾਂ ਤੇ ਸਾਰੇ ਜਾਣੇ ਇਕਾਗਰਤਾ ਦੇ ਨਾਲ ਬਾਣੀ ਪੜ੍ਹਦੇ ਆ, ਫਿਰ ਆਪਣਾ ਮਨ ਵੀ ਥੋੜਾ ਜਿਹਾ it calms down and ਸਾਡਾ ਵੀ ਮਨ ਜੁੜਨ ਲੱਗ ਜਾਂਦਾ। ਤੇ ਫਿਰ ਜਦੋਂ ਆਪਾਂ ਭਗਤੀ ਕਰਦੇ ਆ, ਸੰਗਤ ਵਿੱਚ ਆਉਂਦੇ ਆ, ਫਿਰ ਮਹਾਰਾਜ ਜੀ ਕਿਰਪਾ ਕਰਦੇ ਨੇ। ਸੋ ਮਹਾਰਾਜ ਜੀ ਕਹਿੰਦੇ ਨੇ, ਮਨ ਬਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ। ਜਿਹੜਾ ਮਨ ਆ ਉਹ ਤਾਂ ਹੀ ਬਸ ਆ ਸਕਦਾ ਜੇ ਮਹਾਰਾਜ ਜੀ ਕਿਰਪਾ ਕਰਨਗੇ। ਸੋ to have Maharaj's ਕਿਰਪਾ, to gain Maharaj's ਕਿਰਪਾ, we have to do the bhakti and come into sangat and do the uddam like you're doing today. You guys have all decided to come to this camp. ਤੁਹਾਡੀ ਮੰਮੀ ਡੈਡੀ ਨੇ ਸ਼ਾਇਦ ਭੇਜਿਆ ਹੋਵੇ ਜਾਂ ਤੁਸੀਂ ਆਪ ਕਿਹਾ ਹੋਵੇ ਵੀ ਮੈਂ ਆਉਣਾ ਆ, ਤੇ ਮਹਾਰਾਜ ਦੀ ਕਿਰਪਾ ਨਾਲ, ਮਹਾਰਾਜ ਦੀ ਤਰਸ ਦੇ ਨਾਲ ਤੁਸੀਂ ਇੱਥੇ ਪਹੁੰਚੇ ਹੋ। So that's a great step. So there's different types of kirpa. There's 5 types of kirpa. ਇੱਕ ਤਾਂ ਹੁੰਦੀ ਮਾਂ-ਬਾਪ ਦੀ ਕਿਰਪਾ। ਸੋ ਜਦੋਂ ਆਪਾਂ ਜਨਮ ਲੈਂਦੇ ਆ, ਹਨਾ, ਜਦੋਂ ਆਪਾਂ ਛੋਟੇ ਹੁੰਦੇ ਆ, ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਚੰਗੀ ਚੀਜ਼ ਕਿਹੜੀ ਆ, ਮਾੜੀ ਚੀਜ਼ ਕਿਹੜੀ ਆ। ਤੇ ਜੇ ਮਾਂ-ਬਾਪ ਚੰਗੇ ਹੋਣ ਤਾਂ ਉਹ ਆਪਾਂ ਨੂੰ ਦੱਸ ਦਿੰਦੇ ਆ, ਆਪਾਂ ਨੂੰ ਗਾਈਡ ਕਰਦੇ ਆ, ਹਨਾ। Secondly is ਆਪ ਦੀ ਕਿਰਪਾ. When we come to an age where we can think for ourselves, it's very important that we do uddam, that we also put in efforts. ਆਪਾਂ ਨੂੰ ਵੀ ਉਦਮ ਕਰਨਾ ਪੈਂਦਾ। ਇਹ ਨਹੀਂ ਕਹਿ ਸਕਦੇ ਬੈਠ ਕੇ ਵੀ ਮਹਾਰਾਜ ਆਪੇ ਕਿਰਪਾ ਕਰਨਗੇ, ਆਪੇ ਹੋ ਜਾਊਗਾ, ਮੈਂ ਉੱਠਣਾ ਨਹੀਂ, like Guru Sahib will wake me up. You have to actually put in effort yourself. ਹਾਂਜੀ, ਸੰਗਤ ਦੀ ਕਿਰਪਾ। ਹੁਣ ਆਪਾਂ ਸੰਗਤ ਵਿੱਚ ਆਏ ਹਾਂ ਤੇ ਸੰਗਤ ਵਿੱਚੋਂ ਬਰਕਤਾਂ ਨਿਕਲਦੀਆਂ। There's many powers in ਸੰਗਤ and hopefully we experience that during this week. ਗੁਰੂ ਦੀ ਕਿਰਪਾ, ਜਦੋਂ ਆਪਾਂ ਗੁਰੂ ਸਾਹਿਬ ਦਾ ਬਚਨ ਮੰਨਦੇ ਹਾਂ, when we listen to Guru Sahib Ji's bachans and follow the path of Sikhi, Guru Sahib Ji ਫਿਰ ਆਪਣੇ ਤੇ ਖੁਸ਼ ਹੋ ਜਾਂਦੇ ਆ, and then we get Guru Sahib Ji's ਕਿਰਪਾ, then ਵਾਹਿਗੁਰੂ ਦੀ ਕਿਰਪਾ, which is happening all the time, right? ਜੇ ਆਪਾਂ ਗੁਰੂ ਨੂੰ ਖੁਸ਼ ਕਰਾਂਗੇ, ਗੁਰੂ ਤੇ ਵਾਹਿਗੁਰੂ ਵਿੱਚ ਕੋਈ ਅੰਤਰ ਨਹੀਂ, ਤੇ ਵਾਹਿਗੁਰੂ ਜੀ ਦੀ ਵੀ ਕਿਰਪਾ ਮਿਲ ਜਾਂਦੀ ਆ। ਸੋ ਉਦਮ means efforts, ਹੈ ਨਾ। ਆਪਾਂ ਨੇ ਸਾਰੇ ਨੇ ਉਦਮ ਕਰਨਾ। ਉਦਮ ਕਰ ਹਰ ਜਾਪਣਾ, ਵਡਭਾਗੀ ਧਨ ਖਾਟ। So we have to make the efforts to do japna, to recite Guru Sahib Ji's name, naam japna, ਸਿਮਰਨ ਕਰਨਾ। ਵਡਭਾਗੀ ਧਨ ਖਾਟ, ਵੱਡਿਆਂ ਭਾਗਾਂ ਨਾਲ ਹੀ ਜਿਹੜਾ ਆਹ ਧਨ ਆ, right, this wealth of name, we get to earn it. ਸੰਤ ਸੰਗ ਹਰ ਸਿਮਰਨਾ, ਮਲ ਜਨਮ ਜਨਮ ਕੀ ਕਾਟ। ਸਤ ਸੰਗਤ ਵਿੱਚ ਆ ਕੇ ਸਿਮਰਨ ਕਰਕੇ ਜਨਮ ਜਨਮ ਦੀ ਜਿਹੜੀ ਮੈਲ ਆ ਉਹ ਲੈ ਜਾਂਦੀ ਆ। ਸੋ ਬਿਫੋਰ ਪਹਿਲਾਂ ਆਪਾਂ ਗੁਣਾਂ ਦੀ ਗੱਲ ਕੀਤੀ ਸੀ, ਹਨਾ। ਸੋ ਗੁਣ ਕਿੱਦਾਂ ਮਿਲਦੇ ਆ, ਭਾਈ ਸਾਹਿਬ ਨੇ ਅਰਦਾਸ ਬਾਰੇ ਗੱਲ ਕੀਤੀ ਸੀ। ਸੋ ਆਪਾਂ ਨੂੰ ਹਮੇਸ਼ਾ ਗੁਰੂ ਸਾਹਿਬ ਜੀ ਨੂੰ ਅਰਦਾਸ ਕਰਨੀ ਪੈਣੀ ਆ। We have to be humble in our hearts and say to Guru Sahib Ji, hum ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। That Maharaj Ji, I'm a ਭੀਖਕ. What's a ਭੀਖਕ? Who knows what's a ਭੀਖਕ? ਹਾਂਜੀ, a beggar. Maharaj Ji, I'm a beggar. ਭੇਖਾਰੀ ਤੇਰੇ, I'm your beggar. ਤੂੰ ਨਿਜ ਪਤ ਹੈ ਦਾਤਾ. You are the giver, ਹੈ ਨਾ। I'm a beggar and you are the giver. हो दयाल नाम देहो संगत मंगत जन को, सदा रहो रंग राता। So Maharaj Ji, please be compassionate and give me the naam, sada raho rang rata. May I always be imbued in your name. So beside this pankti, there's a picture of a bowl. So in Katha you might have heard this example before.
So जे ਆਪਾਂ ਨੇ ਇੱਥੋਂ ਕੁਝ ਲੈਣਾ ਆ ਹਨਾ, you have to pretend like you have a panda in front of you. And in this panda, it's up to you if you want to keep it right side up or upside down. ਹੁਣ ਆਪਣੇ ਵਾਸਤੇ ਜੇ ਆਪਾਂ ਨੇ ਸਿੱਧਾ ਰੱਖਣਾ ਭਾਂਡਾ ਜਾਂ ਮੁੱਧਾ ਰੱਖਣਾ, ਜੇ ਆਪਾਂ ਸਿੱਧਾ ਰੱਖਾਂਗੇ ਹਨਾ ਫਿਰ ਹੀ ਆਪਣੇ ਭਾਂਡੇ ਵਿੱਚ ਕੁਝ ਪਊਗਾ, ਜੇ ਮੁੱਧਾ ਰੱਖਾਂਗੇ ਫਿਰ ਕੁਝ ਨਹੀਂ ਪੈਣਾ. You guys have ever seen any beggars on the street with like a pouch or a hat or something? ਤੇ ਜੇ ਉਹਨਾਂ ਨੇ ਪੁੱਠਾ ਰੱਖਿਆ ਹੋਵੇ ਫਿਰ ਆਪਾਂ ਕੁਝ ਪਾ ਸਕਦੇ ਹਾਂ ਉਹਦੇ ਵਿੱਚ. We can't put even one coin in there if it's muddha. So we have to make sure that our hearts are open, that we're open to receiving the blessings of Guru Sahib Ji. So in this camp, we have two options. Maharaj Ji ne ਆਪਾਂ ਨੂੰ ਇੱਥੇ ਲਿਆਂਦਾ ਆ, ਹੁਣ ਸਾਡੀ choice ਆ ਵੀ ਆਪਾਂ ਨੇ ਕੀ ਕਰਨਾ ਆ. Option number 1, ਆਪਾਂ ਇੱਥੇ ਆ ਕੇ ਗੱਲਾਂ ਮਾਰ ਸਕਦੇ ਹਾਂ, ਆਪਾਂ ਪਰਾਇਆ ਰੂਪ ਵੇਖ ਸਕਦੇ ਹਾਂ, which we're going to talk about more during the week. ਨਿੰਦਿਆ ਚੁਗਲੀ ਕਰ ਸਕਦੇ ਹਾਂ, ਆਪਾਂ ਇੱਕ ਦੂਸਰੇ ਬਾਰੇ ਗੱਲ ਕਰ ਸਕਦੇ ਹਾਂ, ਉਹ ਲੰਗਰ ਇੰਨਾ ਸਵਾਦ ਨਹੀਂ ਬਣਿਆ ਅੱਜ, ਔਰ ਉਹਦਾ ਸੂਟ ਕਿਹੋ ਜਿਹਾ ਸੀਗਾ, ਇੰਨਾ ਸੋਹਣਾ ਵੀ ਨਹੀਂ ਸੀਗਾ, or his chunni is not matching with her suit. You can come here and do that. Or option number 2 is come here and become a beggar of Guru Sahib Ji and come here to learn something and to tame our minds, to try to tame our minds here. So I've written a couple of points of how to make the best out of this camp. मैं पहली बारी any camp ਦੇ ਵਿੱਚ ਮੈਂ 2013 ਵਿੱਚ ਗਈ ਸੀਗੀ. So that was my first camp in Toronto. It's called Experience Sikhi Camp. ਤੇ ਮੇਰੇ ਲਈ like it was life changing. For me it was a very life changing camp. And what I've learned is not for everybody was it life changing. Is if you make it to be life changing, it will be life changing. If you actually are open and open your heart and to receive everything that you're getting, then Maharaj di kirpa de naal aapa apna jeevan badal sakde hain. Hanji. So my benti to you is to physically attend all the lectures and workshops. There's only 5 days. It's only 5 days out of your life, and even if you feel tired, ਤੁਸੀਂ ਥੱਕੇ ਵੀ ਹੋ, you should just stand in the back to make sure you're not falling asleep, but still physically attend and also mentally attend as well, है ना? बैठ के ते ਆਪਾਂ ਹੋਰ ਕਿਤੇ ਹੋਈਏ ਫਿਰ ਇਦਾਂ ਵੀ ਨਹੀਂ ਗੱਲ ਬਣਨੀ. ਹਾਂਜੀ. Secondly is to have humility. ਕਈ ਵਾਰੀ ਆਪਾਂ ਲੜ ਪੈਂਦੇ ਹਾਂ, ਹੈ ਨਾ, ਇੱਕ ਦੂਸਰੇ ਦੇ ਨਾਲ, ਪਰ ਜਿਹੜੀ ਨਿਮਰਤਾ ਹੁੰਦੀ ਆ ਉਹ ਬਹੁਤ ਲਾਈਫ ਵਿੱਚ ਕੰਮ ਆਉਂਦੀ ਆ. So always just being humble and accepting, you know, whatever that happens, and just looking for the good instead of the bad. Ask questions. है ना, जिथे भी थानू कोई सेवादार पुछदा भी तुसी सवाल पुछो. तुसी जे मन दे विच कोई भी सवाल आवे, don't hesitate. I know sometimes it's I get very shy to ask questions, but just push yourself to raise your hand and ask the question. Seva. So I don't know if there's like a lot of time for seva here, but je thanu kadi bhi mauka mile, whether it's tusi langar shak liya pehla, we all have shortcomings. I have shortcomings, but if we look at those shortcomings and not the guns and we take those home, fir pata ki ho janda, apne vich ohi agun aa jande a. I'll tell you a story personally that happened to me. So ਜਦੋਂ ਮੈਂ ਥੋੜੀ ਜਿਹੀ ਛੋਟੀ ਹੁੰਦੀ ਸੀ, so it's me, my brother and my sister, they're both younger than me. Me and my sister used to wake up at Amrit Veda every day and go to Simran at 5 o'clock in the morning. And my brother used to just be asleep. And we used to come home after Simran and be like, "Tusi Amrit Veda nahi uthe, you didn't wake up for Amrit Veda, come on, you can do better." And used to kind of make fun of him. And eventually, Maharaj Ji took the Amrit Veda away from me, and it was getting harder and harder for me to wake up at Amrit Veda. So I've noticed that when you point out the avguns in others, those avguns start coming into you, into your life. There is a way to encourage somebody, but putting somebody down and making fun of them for their shortcomings, it's actually a negative effect on your own self. When you go home, ਘਰ ਜਾ ਕੇ ਜਿਹੜਾ ਕੁਛ ਆਪਾਂ ਇੱਥੇ ਸਿੱਖਦੇ ਹਾਂ, put it into practice.
Try to do the things that you've learned here on a daily basis. I don't know if you guys have notebooks, but I recommend carrying notebooks with you and writing down what you learned, because it's hard to remember everything every time. We get inspired during camp, and we're inspired for a day or two or even a week or two, but then we start losing, I'm gonna sit down. We start losing that motivation. And then we go back to our old habits. How do you prevent that? That's happened to me many times. I've been to many camps. There are three types of vairag. Sant Gurbachan Singh Ji describes the mind. That why does the mind do this? Okay, so the first type, vairag. So vairag means detachment. Okay, so kei we feel vairag, like we get so inspired that we start detaching from the world. And Vadde Mahapurakh, they describe three types of vairag. First is Sher vairag. So what that means is that we get so inspired that jada sher hunda hai na, when a sher is in a cage and you open the gate of the cage, what happens? It runs, right? It runs. And does it come back? Doesn't come back, because a sher is not meant to be kept in a cage. Je aapa sher nu pinjare ch paiye te darwaja kholiye ta bhaj janda. It's impossible to get it back into the cage. Second is koda vairag. What's a koda? Hanji. Yeah? A horse. Hana? Click one more. So koda vairag. So je koda bhaj jave. You can bring it back. It takes a lot of effort. You can gather all the owners and all the family members to go get the horse and bring it back home, and it will come home and stay home. Third one is gada vairag. Who knows what a gada is? Hanji. A donkey. Hanji. So gada vairag, when you release a donkey, the donkey wanda fir holi holi ape bina onu sadde utar ke wapas aa janda ya. So donkey, you don't even have to put in effort to bring it back home. It just comes home by itself. So what does this mean? Sometimes we get inspired, and sometimes we get so inspired like a sher that we don't even look back. We let go of our bad habits and we never ever look back. And that's sher vairag. That's the vairag that we are trying to aspire to have. Koda vairag, just like how I described in camp, you might be inspired for a week or two, and then after you slowly start doing the things you used to do. And then gada vairag is like you're inspired during the day at camp when you're at the gurdwara, and as soon as you go home, you're back to your old habits. So we have to decide for ourselves, what kind of vairag do we want? Do we want to put our shortcomings, work on ourselves, and be inspired like a sher and just run with it? Or do we want to be like a gada and learn something and then go back to our old habits? Sometimes campa de vich apnu motivation mil jandi a. We get inspired sitting in camps, but motivation, as you all know, never lasts. Motivation is impossible that it will last forever. It might stay there for a week or two, but it is impossible that it will stay there for life. So what do you need other than motivation to keep you going is discipline. Jehdi discipline a, bhaਵੇਂ thoda man kare ja na kare, apane karna hi a. So it's a form of practice that you do with your mind, that whether you want to do something or not, you make yourself do it anyways. And that's really hard to do. ਇਹ ਬਹੁਤ ਔਖਾ ਕੰਮ ਆ, ਕਈ ਵਾਰੀ ਮਨ ਨਹੀਂ ਕਰਦਾ ਕੁਝ ਕਰਨ ਨੂੰ, ਪਰ ਆਪਣੇ ਆਪ ਨੂੰ ਉਠਾ ਕੇ ਕਰਨਾ, this is called discipline. ਹਾਂਜੀ. So just to wrap it up, we are all very blessed to be here. Maharaj ji ne apne te tarz kita. Don't take that for granted. We're here for a reason. Maharaj ji brought us here for a reason. Each and every one of you guys here for a reason. Take the good and leave the bad.
it is very, very normal for things to go up and down in camps, and sometimes something might happen that you don't like. And some people, they take the bad and they leave the good. They hate the whole camp just because one little thing happened. But my advice to you is take all the good that you can and ignore the bad. There's no point in keeping the bad and taking that with you home. And thirdly, let's work together to conquer our minds and help each other grow into Sikhi and further our Jeevans. Hanji. So what we put into this camp is what we will get out. That's my main message to you on the first day, is put in all your effort and Maharaji will do kirpa. And if you just like sit here and kind of sleep in the darbar, then that's what you'll get out of it. You'll get pretty much nothing out of it. Hanji, so thank you very much. ਤੁਹਾਡਾ ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਪਿਆਰ ਨਾਲ ਸੁਣਿਆ। ਬੋਲਦਿਆਂ ਅਨੇਕਾਂ ਗਲਤੀਆਂ ਹੋ ਗਈਆਂ, ਮੈਨੂੰ ਮਾਫ ਕਰ ਦੇਣਾ। I'm still learning and I'm still trying to ਇਹਨੂੰ ਕੀ ਕਹਿੰਦੇ? ਆ ਥੱਲੇ ਆ ਰੰਗ ਤੇ ਜਿਹੜੀ ਆ ਦੋ ਹੁੰਦੀਆਂ ਇਹਨੂੰ ਕੀ ਕਹਿੰਦੇ? ਕੀ ਕਹਿੰਦੇ ਭਲਾ? ਕੌਨਫੀਡੈਂਸ ਨਾਲ ਜਵਾਬ ਦਿਓ, ਇਹਨੂੰ ਕੀ ਕਹਿੰਦੇ? ਹਾਂ, ਇਹਨੂੰ ਸੁਣ ਲੈਂਦੇ ਪਲਕਾਂ। ਜਿਹੜੀਆਂ ਦੋ ਹੁੰਦੀਆਂ ਗੁਰੂ ਸਾਹਿਬ ਜਿੱਥੇ ਪਈਆਂ ਨੇ ਉਹਨੂੰ ਕਹਿੰਦੇ ਪਲਕਾਂ, ਇਹਨੂੰ ਕਹਿੰਦੇ ਰੁਮਾਲਾ। ਜਿੱਥੇ ਮਹਾਰਾਜ ਪ੍ਰਕਾਸ਼ਮਨ ਹੁੰਦੇ ਆ ਉਹਨੂੰ ਕੀ ਕਹਿੰਦੇ? ਪੀੜਾ ਸਾਹਿਬ ਜਾਂ ਮੰਜੀ ਸਾਹਿਬ, ਕੋਈ ਵੀ ਕਹਿ ਸਕਦੇ। ਪੀੜਾ ਸਾਹਿਬ ਜਾਂ ਮੰਜੀ ਸਾਹਿਬ ਜਾਂ ਮਹਾਰਾਜ ਦਾ ਤਖਤ, ਠੀਕ ਹੈ ਨਾ। ਜਿਹੜੀ ਆਹ ਜਿਹੜੀ ਮਹਾਰਾਜ ਪ੍ਰਕਾਸ਼ ਕਰਨ ਵਾਸਤੇ ਆ ਤਿੰਨ ਆ ਹੁੰਦੀਆਂ, ਇਹਨੂੰ ਗੱਦੀਆਂ ਜਾਂ ਸਰਾਣੀਆਂ ਕਹਿੰਦੇ, ਠੀਕ ਹੈ ਨਾ। ਇਹ ਤਿੰਨ ਹੁੰਦੀਆਂ ਜੋ ਪ੍ਰਕਾਸ਼ਮਾਨ ਕਰੀਦਾ। ਇੱਕ ਇੱਥੇ ਆ, ਇੱਕ ਆਹ ਸਾਈਡ 'ਤੇ, ਇੱਕ ਥੱਲੇ ਆ, ਠੀਕ ਹੈ ਨਾ। ਇਹ ਜੋ ਪ੍ਰਕਾਸ਼ ਕਰਨਾ ਇਹ ਤਿੰਨ ਹੋਣੀਆਂ ਜ਼ਰੂਰੀ ਹੈ, ਠੀਕ ਹੈ ਨਾ। ਹਾਂਜੀ, ਹੁਣ ਜਿੱਦਾਂ ਤੁਸੀਂ ਇਕੱਲੇ ਜਦੋਂ ਪ੍ਰਕਾਸ਼ ਕਰਦੇ ਆ ਸਿੰਘ, ਜਿੱਦਾਂ ਇੱਕ ਪਲਕ ਥੱਲੇ ਰੱਖ ਕੇ ਮਹਾਰਾਜ ਸਰੂਪ ਸਿਰ 'ਤੇ ਚੁੱਕਦੇ ਆ। ਪਰ ਜਿੱਦਾਂ ਵੀ ਛੋਟੇ ਬੱਚੇ ਤੁਹਾਨੂੰ ਮਹਾਰਾਜ ਸਰੂਪ ਸਿਰ 'ਤੇ ਨਹੀਂ ਚੁੱਕਣਾ, ਅਤੇ ਉੱਦਾਂ ਵੀ ਪ੍ਰਕਾਸ਼ਮਾਨ ਤੁਹਾਨੂੰ ਦੱਸਣਾ ਕਿੱਦਾਂ ਕਰੀਦਾ। ਇਹਨੂੰ ਪਲਕ ਨੂੰ ਪਹਿਲਾਂ ਲਾਓ ਮੁੰਡੇ ਤੋਂ ਹੱਲ ਕਰ ਬਰਾਬਰ ਦੇ, ਠੀਕ। ਹਾਂ, ਆ ਵੀ ਪਲਕ ਲਾਓ, ਹਾਂ ਲਾਓ, ਹੱਥ ਲਾਓ, ਹੱਥ ਉਹ ਜਿਹੜੇ ਪਿੱਛੇ ਮਨਜੋਤ ਹੁੰਦੀ, ਠੀਕ ਹੈ ਨਾ। ਜਿਹੜੀਆਂ ਚਾਦਰਾਂ ਜੇ ਗੁਰੂ ਸਾਹਿਬ ਦਾ ਸੋਖਾ ਹਾਸਲ ਕੀਤਾ ਜਾਂ ਮਹਾਰਾਜ ਸੰਤੋਖਿਆ, ਇਹਨੂੰ ਭਲਾ ਕੀ ਕਹਿੰਦੇ? ਆਹ ਚਾਦਰਾਂ ਕੀ ਕਹਿੰਦੇ? ਇਹ ਚਿੱਟੇ ਰੰਗ ਦੀ ਚਾਦਰਾਂ ਹੁੰਦੀਆਂ ਕੀ ਕਹਿੰਦੇ? ਇਹਨੂੰ ਕਹਿੰਦੇ ਸੁੱਖ ਹਾਸਲੀ ਚਾਦਰਾਂ, ਠੀਕ ਹੈ ਨਾ। ਸੁੱਖ ਹਾਸਲੀ ਚਾਦਰਾਂ ਕਿਹਾ ਜਾਂਦਾ। ਇਹ ਚਿੱਟੇ ਰੰਗ ਦੀਆਂ ਹੁੰਦੀਆਂ ਹਮੇਸ਼ਾ, ਠੀਕ ਹੈ ਨਾ। ਵਾਈਟ ਰੰਗ ਦੀਆਂ ਹੁੰਦੀਆਂ, ਹੋਰ ਕੋਈ ਰੰਗ ਨਹੀਂ, ਸਿਰਫ ਵਾਈਟ ਰੰਗ ਹੁੰਦਾ, ਠੀਕ ਹੈ ਨਾ। ਹੁਣ ਇਹ ਜਿਹੜੀਆਂ ਇਹਨੂੰ ਇੱਦਾਂ ਉਹ ਕਰੋ ਹੌਲੀ ਪ੍ਰਕਾਸ਼ਮਾਨ ਕਰਨ ਵਾਸਤੇ ਖੋਲ੍ਹੋ ਪਈ। ਜਦੋਂ ਮਹਾਰਾਜ ਦਾ ਸਰੂਪ ਪ੍ਰਕਾਸ਼ ਕਰਨਾ, ਜਿੱਦਾਂ ਹਜ਼ੂਰੀ ਹੈ ਤੁਹਾਡੇ, ਇਹਨੂੰ ਲਾ ਕੇ, ਜਿੱਦਾਂ ਹਜ਼ੂਰੀ ਹੈ ਲਾ ਕੇ ਇੱਦਾਂ ਇਹਨੂੰ ਐਂ ਵਿਛਾ ਕੇ ਗੋਡਿਆਂ ਨੂੰ ਵਿਛਾ ਦਿਓ, ਤਾਂ ਕਿ ਜਿਹੜੇ ਤੁਹਾਡੇ ਜਿਹੜੇ ਮਹਾਰਾਜ ਸਰੂਪ ਦੇ ਜਿਹੜੇ ਚਾਦਰਾਂ ਵਾ ਤੁਹਾਡੇ ਪੈਰਾਂ 'ਤੇ ਨਾ ਲੱਗੀ, ਠੀਕ ਹੈ ਨਾ। ਮਹਾਰਾਜ ਦੇ ਸਤਿਕਾਰ ਵਾਸਤੇ, ਠੀਕ ਹੈ। ਫਿਰ ਇੱਦਾਂ ਖੋਲੋ ਹੌਲੀ ਹੌਲੀ ਖੋਲੋ। ਵਨ ਇੱਕ ਪਾਸੇ, ਹਾਂ ਇੱਦਾਂ ਲਾ ਲਓ, ਪੂਰਾ ਖਿੱਚੋ ਆਪਣੇ ਵੱਲ, ਠੀਕ ਹੈ। ਫਿਰ ਦੂਸਰੇ ਪਾਸੇ ਖਿੱਚ ਕਰੋ, ਹਾਂ ਦੂਜੇ ਪਾਸੇ ਕਰੋ, ਹਾਂ ਤੀਸਰੇ ਉੱਤੇ ਖਿੱਚੋ, ਐਂ ਕਰੋ, ਫਿਰ ਖੋਲੋ, ਫਿਰ ਐਂ ਖੋਲੋ, ਚੰਗੀ ਤਰ੍ਹਾਂ ਖੋਲੋ। ਹੁਣ ਇੱਕ ਚਾਦਰ ਖੁੱਲ ਗਈ ਨਾ ਪੂਰੀ ਤਰ੍ਹਾਂ, ਠੀਕ ਹੈ। ਹੁਣ ਇੱਧਰ ਜਿੱਦਾਂ ਪੂਰੀ ਤਰ੍ਹਾਂ ਖੋਲੋ, ਹਾਂ ਸ਼ਾਬਾਸ਼, ਕੋਈ ਨਹੀਂ, ਪੂਰੀ ਤਰ੍ਹਾਂ ਖੋਲੋ ਜਿੱਦਾਂ ਉਹ ਖੋਲ੍ਹਿਆ ਇੱਦਾਂ ਸਾਰੇ ਵਾਟਾਂ ਕਲੀਨ। ਹਾਂ ਠੀਕ ਹੈ। ਚਲੋ ਹੁਣ ਦੂਸਰੀ ਚਾਦਰ ਵੀ ਇੱਦਾਂ ਖੋਲ੍ਹੋ,
एक हाँ बजा करो खोलो दीदी तरह खोलो खोलो तो कोई नहीं खोलो तू भी खोल चली जा खोल तू भी हाथ करके खोल चली जा सारे सारे खोलो चंगी तरह खोल कोई नहीं इधर कर ਇਹ ਸਾਈਡ ਪਹਿਲਾਂ ਆਪਾਂ ਇੱਥੋਂ ਕਰਾਂਗੇ ਪ੍ਰਕਾਸ਼ ਐਨ ਆ ਐਨ ਆ ਐਨ ਪਰਾ ਖੋਲ ਐਨ ਖੋਲ ਹੁਣ ਇਧਰ ਆ ਰਾਈਟ ਵਾਲਾ ਆਈਦਾ ਹੈ ਫੜੋ ਇਹ ਪਹਿਲਾਂ ਇਹਨੂੰ ਵੇਖੋ ਆ ਇਦਾਂ ਇੱਕ ਦੂਸਰੀ ਆਈਦਾ ਆ ਐਨ ਖੋਲ ਇਹ ਸਾਈਡ ਤੇ ਫੜ ਬਤਾ ਇੱਥੇ ਆ ਐਨ ਖੋਲ ਇਹਦੇ ਫੜ ਆ ਪੂਰਾ ਨਿਕਲਣਾ ਚਾਹੀਦਾ ਪੱਟ ਨਿਕਲਣਾ ਇਹਨੂੰ ਐ ਰੱਖਣਾ ਆ ਇਹ ਫਿਰ ਸਾਰਾ ਐਨ ਖੋਲ ਐਨ ਖੋਲ ਠੀਕ ਹੈ ਜੀ ਇਹਨਾਂ ਗੱਲ ਫਿਰ ਇੱਥੋਂ ਆਹ ਕਾਰਨ ਤੋਂ ਫੜ ਕੇ ਆ ਦੋਵੇਂ ਚਾਦਰਾਂ ਇਕੱਠੀਆਂ 'ਚ ਫੜ ਕੇ ਇਹ ਜਿੱਥੇ ਐਂਡ ਹੁੰਦਾ ਮਾਰੇ ਇੱਥੇ ਜਿੱਥੇ ਇੱਥੇ ਇੱਦਾਂ ਐਂਡ ਹੈ ਇੱਥੋਂ ਇੱਦਾਂ ਕਰ ਲੈਣਾ ਠੀਕ ਹੈ ਨਾ ਅੱਜ ਜਿੱਥੋਂ ਮਾਰਾ ਸ਼ੁਰੂ ਹੁੰਦੇ ਇੱਥੋਂ ਆ ਜੀ ਆ ਬਰਾਬਰ ਹੋ ਗਈ ਨਾ ਠੀਕ ਹੈ ਹੁਣ ਫਲਿੱਪ ਕਰਨੀ 2-3 ਵਾਰੀ ਇਹ ਕਦੇ 4 ਵਾਰ ਫਲਿੱਪ ਕਰਨੀ ਹੈ 4 ਜਾਂ 5 ਵਾਰੀ ਇੱਕ ਆ ਠੀਕ ਹੈ ਨਾ ਇੱਕ ਆ ਇਦਾਂ ਇਹਨਾਂ ਕਰ ਲੈਣਾ ਇੱਕ ਚੱਲ ਦਿਖਾ ਤਾ ਇੱਕ ਦੋ ਦੂਜੀ ਇੱਥੇ ਉਂਗਲ ਅੰਗੂਠਾ ਲਾ ਕੇ ਇੱਥੇ ਅੰਗੂਠਾ ਲਾ ਕੇ ਦੋਵੇਂ ਪਾਸੇ ਐ ਫਲਿੱਪ ਫਿਰ 2 ਇਹ ਤੀਜੀ ਫਲਿੱਪ ਕਰ ਕੱਟ ਡਾਲੀ ਤੂੰ ਕਰ ਸੈਂਟਰ ਵਿੱਚ ਆਈ ਫਲਿੱਪ ਇੱਦਾਂ ਹੌਲੀ ਹੌਲੀ ਇੱਧਰੋਂ ਸਾਰੇ ਚਾਦਰ ਵੱਟ ਕਰ ਦੇਣਾ ਇੱਦਾਂ ਇੱਕ ਅੱਜ ਕੀ ਹਮਾਰਾ ਸ਼ੁਰੂ ਹੋ ਗਿਆ ਨਾ ਐਂਡ ਇੱਥੋਂ ਫੜ ਕੇ ਐਂ ਚਾਦਰ ਠੀਕ ਠੀਕ ਹੈ ਨਾ ਹੁਣ ਚਾਦਰ ਜਿਹੜੀ ਇਹ ਚਾਦਰ ਲੰਕਣੀ ਨਹੀਂ ਚਾਹੀਦੀ ਇੱਥੇ ਪੈਰਾਂ 'ਚ ਲੱਗਣੀ ਚਾਹੀਦੀ ਤੇ ਉੱਤੇ ਉੱਤੇ ਹੋਣੀ ਚਾਹੀਦੀ ਹੈ ਠੀਕ ਹੈ ਫਿਰ ਇੱਧਰ ਨੂੰ ਸੈਂਟਰ ਇੱਧਰਲੇ ਪਾਸੇ ਇੱਦਾਂ ਹੀ ਐਨ ਕਰ ਫਿਰ ਇੱਧਰ ਐਂ ਕਰ ਲਿਆ ਹੁਣ ਤੁਸੀਂ ਵੇਖਣਾ ਤੁਸੀਂ ਕਰਨਾ ਵਾ ਬਾਅਦ ਤੁਹਾਨੂੰ ਮੈਂ ਹੁਣ ਤੁਸੀਂ ਵੇਖਣਾ ਵਾ ਇੱਦਾਂ ਆ ਸਾਰੀ ਚਾਦਰ ਕਰ ਇਹਨੂੰ ਫਲਿੱਪ ਕਰੋ ਫੜਨ ਤਾਂ ਇੱਥੋਂ ਇੱਥੋਂ ਹੋ ਰਿਹਾ ਆਪਣੇ ਐਂਡ ਤੇ ਕਰਦਾ ਇਹਨੂੰ ਠੀਕ ਹੈ ਹੁਣ ਇਹ ਤੇ ਫਲਿੱਪ ਕਰ ਲੈਣਾ ਫਿਰ ਦਿੱਤਾ ਚੱਲ ਇੱਥੇ ਹਾਂ ਇੱਕ ਇੱਥੇ ਫਲਿੱਪ ਕਰ 2 ਹਾਂ ਫਿਰ 3 ਠੀਕ ਹੈ ਫਿਰ 1 ਮੋਰ 4 ਠੀਕ ਹੈ ਫਿਰ ਇੱਥੇ ਐਂਡ ਤੇ ਜਿਹੜਾ ਹੋ ਗਿਆ ਫਿਰ ਆਪਾਂ ਇਹਨੂੰ ਸਿੱਧਾ ਐਂ ਕਰਨਾ ਠੀਕ ਹੈ ਠੀਕ ਹੈ ਉਧਰ ਚਾਦਰ ਐਂ ਕਰ ਲਾ ਅੰਦਰ ਕਰ ਇਹਨੂੰ
ਇੱਥੇ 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 ਪੜ ਇੱਥੇ ਹਾਂ ਅੰਦਰਲੇ ਪਾਸੇ ਅੰਦਰਲੇ ਪਾਸੇ ਹਾਂ ਛੱਡ ਦੇ ਠੀਕ ਹੈ ਚਲੋ ਹੁਣ ਆ ਹੋ ਗਿਆ ਨਾ ਪ੍ਰਕਾਸ਼ ਵਾਸਤੇ ਹੋ ਗਿਆ ਹੁਣ ਇਦਾਂ ਇੱਥੇ ਕਰੋ ਕਰੋ ਹਾਂ ਗੋਡੇ ਨੂੰ ਬੈਠ ਇਦਾਂ ਕਰਨਾ ਤਾਂ ਕਰ ਹਾਂ ਸ਼ਾਬਾਸ਼ ਹਾਂ ਸ਼ਾਬਾਸ਼ इधर से पकड़ हाँ शाबाश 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 ठीक है आ जा हाँ इधर चलो हम आप तेरी गल इधर फिर सारे पहले इधरले पासे आड़ी ये राइट हैंड साइड तो ठीक है ना ये राइट हैंड दूजे पासे जे ये पासा दूजे पासे है इट मीन मारा सूट दूजे पासे रखा पुठे पासे और सीधा करना ठीक है ना ये मेक श्योर करना ठीक है ना इदा ठीक है भला रुमाला आ गई है भला इन पलकां चाहिए जो कहते पलकां आ पलकां साइड में इधर फड़ी आ फड़ी ਹੁਣ ਇਹ ਪਲਕਾਂ ਲਾਉਣੀਆਂ ਵਾ ਗੁਰੂ ਗ੍ਰੰਥ ਸਾਹਿਬ ਆ ਥਾਂ ਥੱਲੇ ਪਾਸੇ ਹੈਗੀ ਨਾ ਥੱਲੇ ਪਾਸੇ ਆ ਥੱਲੇ ਦਾ ਇੰਨੀ ਕਿ ਹੈਗੀ ਨਾ ਇਹ ਦੋ ਉਂਗਲਾਂ ਥੱਲੇ ਰੱਖ ਲੈਣੀਆਂ ਹੌਲੀ ਇਹਦੇ ਵਿੱਚ ਇੱਥੋਂ ਇੱਕ ਉਂਗਲ ਰੱਖ ਲੈਣੀ ਇੱਦਾਂ ਐਨ ਹੌਲੀ ਹੌਲੀ ਕਰ ਦੇਣਾ ਇੱਦਾਂ ਇੱਥੋਂ ਕਰਕੇ ਇੱਥੋਂ ਐ ਫੜ ਇੱਥੋਂ ਨਹੀਂ ਫੜਨਾ ਜੋ ਇੱਥੋਂ ਫੜੋਗੇ ਨਾ ਇੱਥੋਂ ਫੜੋਗੇ ਜੇ ਇੱਥੋਂ ਫੜੋਗੇ ਤਾਂ ਠੀਕ ਹੈ ਪ੍ਰਕਾਸ਼ ਨਾਲ ਹੋਵੇ ਠੀਕ ਹੈ ਹੁਣ ਜਦੋਂ ਹੁਕਮਨਾਮਾ ਲੈਣਾ ਵਾ फिर इधर करना बंद इधर 1 2 3 जिला चौर साहब करना फिर जिला चौर साहब करना वो कभी भी अगे होके नहीं करना ऐसा नहीं करना हमेशा चौर साहब इदा करना हो सतनाम वाला इदा हो गया चौर साहब करते चौर साहब महाराज स्वरूप नहीं लगना उत्ते उत्ते हौली हौली तो थले जो बैठे हुए थले भी नहीं लगे पैरों में ना लगे ठीक है जी इधर ना तो तेज नहीं चौर साहब करना जरा कि करते हैं तेज तेज चौर साहब हौली हौली करना ठीक है चल तक ओके ओके महाराज जिन्होंने कड़ामा लाना था वो बह जाए जिन्होंने पढ़ना था महाराज समझो पास करना था पढ़ना था करना था चलो
ਕੋਈ ਮੁੰਡੇ ਬਾਬਾ ਦੇ ਸੜਕ ਸਨੰਦ ਮਹੇਸ਼ ਸਮਾਨਾ ਸ਼ੇਖ ਨਾਗ ਤੇਰੋ ਮਰਨ ਨ ਜਾਣਾ ਸਨਕ ਸਨੰਦ ਮਹੇਸ਼ ਸਮਾਨਾ ਸ਼ੇਖ ਨਾਗ ਤੇਰੋ ਮਰਨ ਨ ਜਾਣਾ ਸੰਤ ਸੰਗ ਰਾਮ ਹਿਰਦੈ ਬਸਾਈ ਰਹਾਉ ਹਨੂਮਾਨ ਸਾਰੀ ਕਲ ਸਮਾਨਾ ਸਰਬ ਸੁਰਪਤ ਨਰ Right? Friends as well. Randy goes, no problem. Bring your friends as well. So every prashada time, langar, ਦੁਪਹਿਰ ਦਾ ਜਿਹੜਾ ਪ੍ਰਸ਼ਾਦਾ ਹੁੰਦਾ right? ਲੰਗਰ time. So ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਰਾ ਦਿਨ ਖੇਡਦੇ ਹੁੰਦੇ ਸੀ ਆਪਣੇ ਦੋਸਤਾਂ ਦੇ ਨਾਲ, friends ਦੇ ਨਾਲ ਜਿਨ੍ਹਾਂ ਨੂੰ ਲੋੜ ਹੁੰਦੀ ਸੀ ਚੇਤਾ. Always ਤੁਸੀਂ ਨਾ ਆਪਣੇ ਇਹ friend ਨਹੀਂ ਬਣਾਈ ਜਾਣੇ, ਕੋਈ ਜਿਹੜੇ friend ਵਾਲੇ ਤਕੜੇ ਆ, ਜਿਹੜੇ friend famous ਆ, ਉਹਨਾਂ ਨੂੰ friend ਬਣਾਈ ਚਲੋ. ਜਿਹੜਾ friend ਨਾਲ ਤੁਹਾਡੀ ਲੋੜ ਹੁੰਦੀ ਕਈ ਵਾਰੀ, you know how there are kids that really need your help in school? You know how it is? Have you guys seen those kids? No? They really need your help sometimes, right? They're down, or maybe nobody's talking to them because they're a little special child. Sometimes their mind is not working properly. But that's where you go and help. That's what Guru Gobind Singh Ji Maharaj used to do. Help those kids that needed help. Help those kids that needed help. Help those kids that needed help. So ਉਹਨਾਂ ਨੂੰ ਜਾ ਕੇ ਮਦਦ ਕਰਦੇ ਹੁੰਦੇ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ. ਤੁਸੀਂ ਗੱਲਾਂ ਕਰੀ ਜਾਂਦੇ. So help those kids that needed help ਨਾ. So ਉਹ ਸਾਰੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਕਰਦੇ ਹੁੰਦੇ ਸੀ, ਜਾ ਕੇ ਇਕੱਠੇ ਹੋ ਕੇ ਦੁਪਹਿਰੇ ਖੇਡਦੇ ਪ੍ਰਸ਼ਾਦਾ ਟਾਈਮ, ਭੁੱਖੀ ਲੱਗੀ ਕਿੱਥੇ ਜਾਣਾ? ਕਿੱਥੇ ਜਾਣਾ? ਰਾਣੀ ਮੈਣੀਜ਼ ਕੈਸਲ. ਹਾਂ ਸ਼ਾਬਾਸ਼, ਰਾਣੀ ਮੈਣੀ ਦੀ ਕੈਸਲ ਜਾ ਵੜਦੇ ਸੀ. ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਿਆਂ ਨੂੰ ਰਾਣੀ ਮੈਣੀ ਬਹੁਤ ਵਧੀਆ ਪ੍ਰਸ਼ਾਦੇ ਤਿਆਰ ਕਰਕੇ ਛਕਾਉਂਦੇ ਹੁੰਦੇ. ਵਧੀਆ ਚੂਰੀ, ਕਦੇ ਕੁਛ ਸ਼ੱਕਰ ਕੇਕ, ਸਾਰਾ ਬਹੁਤ ਵਧੀਆ ਯਮ ਸਾਦਾ. ਠੀਕ ਹੈ. ਤੇ ਇਦਾਂ ਫਿਰ ਰਾਣੀ ਮੈਣੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿੰਨੇ ਸਾਲਾਂ ਦੇ ਸੀਗੇ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿੱਥੇ ਪ੍ਰਕਾਸ਼ ਹੋਇਆ? ਦੁਬਾਰਾ ਦੱਸੋ ਮੈਨੂੰ, ਕਿੱਥੇ ਪ੍ਰਕਾਸ਼? ਸੋ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿੰਨੇ ਸਾਲਾਂ ਦੇ ਸੀ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਵਾਪਸ ਅਸਾਮ ਤੋਂ ਆਪਣੇ ਗੇੜੇ ਤੋਂ ਆਏ, ਕਿੰਨੇ ਚਿਰਾਂ ਬਾਅਦ ਮਿਲੇ ਗੁਰੂ ਗੋਬਿੰਦ ਸਿੰਘ? ਨਹੀਂ 5 ਸਾਲ. ਕਿੰਨੇ? 5. ਹੁਣ ਟਾਈਮਲਾਈਨ ਤੁਸੀਂ ਕਿੰਨੇ ਸਾਲਾਂ ਦੇ ਹੋ? 7 8 9 10 ਰਾਈਟ? ਓਕੇ ਲਿਸਨ. ਹੁਣ 5 ਸਾਲਾਂ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ when they saw their dad for the first time. ਠੀਕ. ਹੁਣ ਕਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਆਏ? When they were what? 7. Okay. ਹੁਣ ਰਾਣੀ ਮੈਣੀ child is maybe 3 years old, 4 years old, 5 years old, 6 years old, 7 years old. When Rani Mani is very sad that Guru Gobind Singh Ji Maharaj is going to leave me. Rani Mani is very sad because Guru Gobind Singh Ji Maharaj ਕਿੱਥੇ ਚੱਲੇ ਆ? ਸ਼ਾਬਾਸ਼, ਇਹ ਤਾਂ ਮੈਂ ਦੱਸਿਆ ਨਹੀਂ ਸੀ ਤੁਹਾਨੂੰ. ਉਹ ਮੈਂ ਦੱਸਿਆ ਤੁਹਾਨੂੰ? ਨਹੀਂ ਦੱਸਿਆ ਤੁਹਾਨੂੰ? ਕਿੱਦਾਂ ਪਤਾ ਸੀ ਅਨੰਦਪੁਰ ਸਾਹਿਬ ਚੱਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ? ਵਾਹ, ਤੁਸੀਂ ਤਾਂ ਬੜੇ ਸਿਆਣੇ, ਤੁਸੀਂ ਬੜੇ ਚਤੁਰ ਆ. ਹਾਂ ਸਾਖੀ ਚ ਵੀ ਆਉਂਦਾ. ਸ਼ਾਬਾਸ਼. ਓਕੇ. 7 ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਿਰ ਕੀ ਕੀਤਾ? ਫਿਰ ਰਾਣੀ ਮੈਣੀ ਨੂੰ ਫਤਿਹ ਬੁਲਾਉਣ ਗਏ. ਜਦੋਂ ਰਾਣੀ ਮੈਣੀ ਜੀ ਨੂੰ, ਰਾਣੀ ਮੈਣੀ is obviously is what? Sad, right? So ਰਾਣੀ ਮੈਣੀ goes, ਪੁੱਤਰ ਗੁਰੂ ਗੋਬਿੰਦ ਰਾਏ, ਤੁਸੀਂ ਤਾਂ ਛੱਡ ਕੇ ਚਲੇ ਜਾਣਾ, ਅਸੀਂ ਇੱਥੇ ਰਹਿ ਜਾਣਾ ਹੈ ਨਾ. ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਿਰ ਬਚਨ ਦਿੱਤਾ ਰਾਣੀ ਮੈਣੀ ਨੂੰ. ਬਚਨ ਪਤਾ ਕੀ ਦਿੱਤਾ? ਤੇ ਰਾਣੀ ਮੈਣੀ ਜੀ ਨੂੰ ਬਚਨ ਦਿੱਤਾ, ਅਸੀਂ ਚੱਲ ਜਾਣਾ. We're going to go to Anandpur Sahib. But whenever you want to see me, close your eyes and think of me, and then you'll feel me and you'll see me. How is that? You'll think of me. When you think of me, close your eyes. ਤੁਸੀਂ ਜਦੋਂ ਮੇਰੀ ਅੱਖਾਂ ਬੰਦ ਕੇ ਮੇਰੇ ਬਾਰੇ ਸੋਚੋਗੇ, ਤੁਸੀਂ ਮੈਨੂੰ ਫੀਲ ਵੀ ਕਰੋਗੇ ਤੇ ਮੈਨੂੰ ਦੇਖੋਗੇ, ਸੁਣੋਗੇ. ਠੀਕ ਹੈ? So you'll feel me and you'll see me as well while your eyes are closed. Which means, Bhakti, connecting to your Guru starts from when you close your eyes. If you keep your eyes open and you're saying Vaheguru, Vaheguru, it all starts from shutting your eyes down, because when you say Vaheguru, Vaheguru like this, and then Nihal Singh is coming into the room, my eyes are on Nihal Singh, right?
and then my eyes is on Birji back there, right? And then my eyes is on this thing that's going outside to the Darbar. So my eyes are all over the place, right? I'm not concentrating. Is my mind concentrated? No, right? So that's why when Bhakti is done with your doors shut, right? So thoda ja udo when you do the inner focus, when you do Bhakti, you gotta go which way? Not outwards. Which way you gotta go? Inwards. Okay, bye. Guru, let's try to do it a little bit. Just 1 minute, okay? Close your eyes. Let's go inward. Okay, ਅੱਖਾਂ ਬੰਦ totally. ਅੱਖਾਂ ਬੰਦ. ਮੈਂ ਦੇਖਣਾ ਨਹੀਂ ਕਿਸੇ ਨੂੰ ਅੱਖਾਂ ਬੰਦ ਕਿ ਨਹੀਂ ਤੇ ਤੁਸੀਂ ਆਪ ਜ਼ਿੰਮੇਵਾਰ ਆ. You guys are very responsible kids. Let's close your eyes and say Vaheguru, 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 Vaheguru. So 3 conditions of doing Simran. Eyes closed, loud voice, not like. So you can do it like this when you get tired, but mostly louder voice so your ears can hear you, and then concentrate with your ears to hear it as well. So 3 conditions. Close your eyes, voice as loud as you can, but make sure whatever the loud voice it is, you can hear it with your ears. Vaheguru, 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 Vaheguru Ji Ka Khalsa, Vaheguru Ji Ki Fateh. Very, very good. So ਇੱਦਾਂ ਰਾਣੀ ਮੈਣੀ ਬਹਿ ਕੇ ਭਗਤ ਸ਼ੁਰੂ ਕਰਦੀ ਸੀ. ਵਾਹਿਗੁਰੂ ਸਿਮਰਨ ਗੁਰੂ ਗੋਬਿੰਦ ਰਾਏ ਜੀ ਨੂੰ ਚੇਤੇ ਕਰਦੀ ਸੀ. And then she could feel Guru Gobind Singh Maharaj, and inside in the black canvas that you build when you close your eyes, within that canvas they could see Guru Gobind Singh Maharaj as well. ठीक है जी? So remember, don't ever doubt what Guru Gobind Singh Maharaj said. When you close your eyes, it's the starting of the other 91% of the brain that you never use. You only use about 8 to 9% of your brain, which is, so if this is the size of your brain, you only use this much. Samjhe very good? It may be scattered everywhere, but you only use this much, like this much. But all of this brain, we never use it, because all of this brain is designed for what? Bhakti. And seeing the spirituality, seeing the inside of you. All of that is later coming. Take it with the Bhakti. So Bhakti, that's why Bhakti is so important. Vaheguru, Vaheguru, Vaheguru. Okay, next Sakhi, we're going to share one more Sakhi, फिर ਤੁਹਾਨੂੰ ਆਪਾਂ release ਕਰ ਦੇਣਾ 15 ਮਿੰਟ ਹੋਰ ਲਾਉਣੇ ਆਪਾਂ, ਠੀਕ ਹੈ? ਵਾਹਿਗੁਰੂ, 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 ਵਾਹਿਗੁਰੂ। ਆਹ ਤੁਹਾਨੂੰ ਪਤਾ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਥੇ ਕਿਹੜੀ ਜਗ੍ਹਾ ਤੇ ਆ ਗਏ ਆ? Where is Guru Gobind Singh Maharaj now? Anandpur Sahib, ਸ਼ਾਬਾਸ਼। ਹਾਂਜੀ ਨਿਧਾਨ ਸਿੰਘ ਜੀ ਕੋਈ ਗੱਲਬਾਤ ਆ? ਇੱਧਰ ਨੂੰ ਅੱਜ ਫਿਰ ਧਿਆਨ ਦਿਓ ਤੇ ਸ਼ਾਬਾਸ਼। ਪਰ ਫਤਿਹ ਉੱਠ ਕੇ ਇੱਥੇ ਆ, ਹਰਸਿਮਰਨ ਉੱਠ ਕੇ ਇੱਥੇ ਆ, ਤੁਸੀਂ ਦੋਨੋਂ ਪੁੱਛਾਂਗੇ ਉੱਠ ਕੇ ਇੱਥੇ ਆ ਕਿੱਥੇ? ਆਨੰਦਪੁਰ ਸਾਹਿਬ। ਆਨੰਦਪੁਰ ਸਾਹਿਬ। ਆਨੰਦਪੁਰ ਸਾਹਿਬ ਦਾ ਪਹਿਲਾ ਨਾਮ ਤੁਹਾਨੂੰ ਪਤਾ ਕੀ ਆ? It was not ਆਨੰਦਪੁਰ ਸਾਹਿਬ। ਕੀ ਸੀਗਾ ਆਨੰਦਪੁਰ ਸਾਹਿਬ ਦਾ ਪਹਿਲਾ ਨਾਮ? ਹੈ ਉਦੋਂ ਮੈਂ ਤੁਹਾਨੂੰ ਦੱਸ ਦਿੰਦਾ, maybe you should remember it if you can, that would be good. Makhowa, ਠੀਕ ਹੈ ਜੀ? ਹਾਂਜੀ ਨੇਪਾਲ ਦਾ Makhowa, ਠੀਕ ਹੈ? Okay, so listen, ਅਨੰਦਪੁਰ ਸਾਹਿਬ ਆ ਗਏ ਨਾ? Makhowa, ਠੀਕ ਹੈ? ਆ ਦੇਖੋ ਸੁਣਿਓ ਮੇਰੀ ਗੱਲ ਸੁਣੋ। ਅਨੰਦਪੁਰ ਸਾਹਿਬ ਆ ਗਏ। ਕੌਣ ਆਇਆ ਗੁਰੂ? ਇਹਨੇ ਖਰੀਦਿਆ ਕਿ ਨਹੀਂ ਅਨੰਦਪੁਰ ਸਾਹਿਬ? ਗੁਰੂ ਤੇਗ ਬਹਾਦਰ ਸਾਹਿਬ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਅਨੰਦਪੁਰ ਦੀ ਜਗ੍ਹਾ ਖਰੀਦੀ ਆ। ਕੀ ਕੀਤਾ ਉਹਨਾਂ ਨੇ? ਕੀ ਕੀਤਾ? ਦੇ ਬਾਹਰ ਠੀਕ ਹੈ? ਉਹਨਾਂ ਨੇ ਬਾਏ ਕਰਕੇ ਅਨੰਦਪੁਰ ਸਾਹਿਬ ਦੀ ਜਗ੍ਹਾ ਲਈ, ਠੀਕ ਹੈ? ਸੋ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬਹੁਤ ਵੱਡੀ ਜਗ੍ਹਾ, ਜਿਹੜੀ ਹਿਲੀ ਏਰੀਆ ਸੀਗਾ, ਇੱਧਰ ਵੱਡੀਆਂ ਹਿਲਸ ਸੀਗੀਆਂ, and a lot of water in that area, ਪਾਣੀ ਬਹੁਤ ਸੀਗਾ, right? A lot of rivers coming down, and ਬਹੁਤ ਨਾਈਸ ਜਗ੍ਹਾ ਸੀ ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਸਾਰੀ ਇੱਕ ਬਹੁਤ ਰਮਣੀਕ ਜਗ੍ਹਾ, ਰਮਣੀਕ ਮਤਲਬ very
very very impressive, very very nice ਜਗ੍ਹਾ calm ਹੈ ਨਾ, ਉੱਥੇ ਜਾ ਕੇ ਖਰੀਦ ਲਈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਖਰੀਦੀ, ਫਿਰ ਉਹਦਾ ਨਾਮ ਕੀ ਰੱਖਿਆ? ਅਨੰਦਪੁਰ ਸਾਹਿਬ। ਠੀਕ ਹੈ ਜੀ। ਉੱਥੇ ਅਨੰਦਪੁਰ ਸਾਹਿਬ Guru Gobind Singh Ji Maharaj started to grow. How old are Guru Gobind Singh Ji Maharaj when this took place? 7. They were 7 when they came to Anandpur Sahib. ਹੁਣ ਜਿੱਦਾਂ ਤੂੰ ਕੁਐਸਚਨ ਪੁੱਛਿਆ ਸੀ 9 ਕਿਹਨੇ ਕਿਹਾ? ਸ਼ਾਬਾਸ਼। 9 years old। ਕਿੰਨੇ ਸਾਲਾਂ ਦੇ ਸੀਗੇ? 9 ਸਾਲਾਂ ਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ। ਸੋ ਇੱਥੇ ਕੀ ਹੋਇਆ? ਗੁਰੂ ਤੇਗ ਬਹਾਦਰ ਜੀ ਮਹਾਰਾਜ established Anandpur Sahib really really nice, like big forts। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 5 ਕਿਲੇ ਬਾਅਦ ਚ ਬਣਾਉਣੇ ਆ, ਪਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਸੈਟਅਪ ਕਰ ਲਿਆ Anandpur Sahib, right? Anandpur Sahib is very very nice। ਸਿੰਘ ਉੱਥੇ ਵਸਦੇ ਆ, ਜਿਹੜੇ ਲੋਕ ਰਹਿੰਦੇ ਸੀ ਉਹ ਬਹੁਤ ਖੁਸ਼ ਆ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੋਂ, ਰਾਜ ਤੋਂ। ਸੋ ਜਿਹੜਾ tyrant ਸੀਗਾ at that time, who was the king at that time of Guru Tegh Bahadur Ji Maharaj? Who was the actual king of Delhi during Guru Tegh Bahadur Ji Maharaj? Aurangzeb। Sabash। Aurangzeb ne ki kita? Aurangzeb, these people are from where? Kashmir। Ito Jammu, Kashmir। So Aurangzeb goes, I am the king of all of India, no? All of Patta area, Pakistan, Saudi Arabia, all these countries, right? South Asia, no? So I am the king here, and I want to make them all what? Musliman। ठीक है ना? Aurangzeb कहता मैं तो सारे ना मुसलमान बना के हटूंगा। So he starts doing this। He goes, मैं कसम खाना, मैं की खाना? He's like swearing, you know how you not गाना कटने वाले swearing नहीं, no? Like you're telling the truth right now. I mean right now. Yeah, but you shouldn't swear। ਆਪਾਂ ਨੂੰ ਸੌਂ ਨਹੀਂ ਖਾਣੀ ਚਾਹੀਦੀ। You know how people think ਮੈਨੂੰ ਸੌਂ ਲੱਗੇ this and this, ਆਪਾਂ ਨੇ ਉਹ ਕਰਨਾ, right? We don't do that stuff। But Aurangzeb used to do, I dare, if anybody can stop me, I'm going to make sure all these Hindus in this region are going to convert to Islam, and I'm going to make them Muslims, right? So he would go beat the heck out of people, either kill them or convert them, and it would take their janeu. Janeu is the taka that the cotton that Hindus used to wear, and they would collect it all, right? And if it comes off, they're not a Hindu। हाँ, ਉਹਨਾਂ ਨੂੰ ਲਾ ਕੇ ਹਾਂਜੀ और 2 pounds ना होवे। हाँ। हाँ, ਉਹ ਕਹਿੰਦਾ ਮੈਂ ਰੋਟੀ ਤਾਂ ਖਾਣੀ ਆ ਜੇ ਸਵਾ ਮਣ ਜਨੇਊ ਲਾ ਕੇ ਫਿਰ ਮੈਂ ਰੋਟੀ ਖਾਇਆ ਕਰਨੀ ਹੈ ਨਾ। ਐਡੀਆਂ ਵੱਡੀਆਂ ਵਾਲੀ ਕੰਡੀਸ਼ਨਸ ਰੱਖ ਲਈਆਂ ਆਪਣੇ ਤੇ। So he would take out Janeu of all these people, the Hindu, either he would kill them or convert them, right? And these Kashmiri Pandits, and now he's traveling towards Kashmir, Jammu Kashmir, and he wants to convert all of these Hindus into what? Into Muslims, right? And they all go running where? To Punjab. They all go running where? Punjab. And asking help from Guru Tegh Bahadur Ji Maharaj। Guru Tegh Bahadur Ji Maharaj ਕਹਿੰਦੇ ਤੁਸੀਂ ਕਾਹਤੇ ਤੁਹਾਨੂੰ ਕਿਹਾ ਰੋਈ ਜਾਂਦੇ, ਤੁਸੀਂ ਔਖੇ ਹੋਏ ਪਏ ਆ, right? These Kashmiri Pandits go, Guru Tegh Bahadur Ji Maharaj, you're the 9th Guru, and you're the successor of Guru Nanak Dev Ji Maharaj। Guru Nanak Dev Ji Maharaj is so big, if you go tell Aurangzeb, things could be fixed, right? Maybe you should do। Many generations, but ਜਦੋਂ ਬਾਹਰ ਇਹ ਕੰਮ ਕਰਦੇ ਹੁੰਦੇ ਆ, ਠੀਕ ਆ, ਤੁਸੀਂ ਕਰੀ ਜੋ ਗੱਲਾਂ, ਕੋਈ ਨਹੀਂ, ਗੱਲਾਂ ਨਹੀਂ ਕਰਨੀ ਭਾਜੀ। ਇੱਕ ਮਿੰਟ, ਹੁਣ ਸ਼ੁਰੂ ਹੋਈ ਵੀਡੀਓ। ਰਹਿਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਹਰ ਜੁਗ ਜੁਗ ਭਗਤ ਪਾਇਆ, ਪੈਜ ਰਖਦਾ ਆਇਆ RAM ਰਾਜੇ। ਹਰਨਾਥ ਸੁਦੁਸ਼ਟ ਹਨਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆ ਨਿਤ ਕਾ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ। ਇੱਕ ਓੰਕਾਰ
ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। तुम करता करना मैं नाही, चाहो करी ना होई। ਬਲਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ ਰਹਾਉ। जात मह जोत जोत मह जाता, नानक की प्रभ बिनती, अपनी भगति लाए। सो कहो टल गुर सिर, मन जन्म जन्म दी घटी है, सजन सच्चा बात साहो, सिर साहात साहो। जिस पास बैठिया सोही है, सब नाम दा विसाहो। सतनाम श्री वाहिगुरु साहिब जी। टोडी महला पंजवा। रसना गुण गोपाल निध गायन, शांत सहज रहस मन उपजियो, सगले दुख पलायन। रसना गुण गोपाल निध गायन, शांत सहज रहस मन उपजियो, सगले दुख पलायन। रहाओ जो मांगह सोई सोई पावह, सेव हर के चरण रसायन। जन्म मरण दुख भूते छूटह, पव जल जगत तरायण। खोजत खोजत तत विचार्यो, दास गोविंद परायण। अविनाशी खेम चाहे जे नानक, सदा सिमर नारायण। खोजत खोजत तत विचार्यो, दास गोविंद परायण। अविनाशी खेम चाहे जे नानक, सदा सिमर नारायण। वाहिगुरु जी का खालसा, वाहिगुरु जी की फतेह। टोडी महला पंजवा। रसना गुण गोपाल निध गायन, शांत सहज रहस मन उपजियो, सगले दुख पलायन। वाहिगुरु जी का खालसा, वाहिगुरु जी की फतेह। ਦੇਗ ਵਰਤਨ ਤੋਂ ਬਾਅਦ ਸਾਰਿਆਂ ਨੇ ਪੰਗਤ ਦੇ ਵਿੱਚ ਸਜਣਾ ਵਾ। Guess what we're having for ਲੰਗਰ? Pizza। ਮੇਰਾ ਜਿੰਨਾ ਪੀਜ਼ਾ ਤੁਸੀਂ ਇਸ ਸਾਲ ਖਾਧਾ ਨਾ, ਕਦੇ ਨਹੀਂ ਖਾਧਾ ਹੋਣਾ। Taking one more step at a time and get yourself to go to the goal that you want, which is doing Japji Sahib or full Nitnem, whatever your goal is. So just take one step at a time, and Maharaj di Kirpa Bani de naal hi karam naas hunde a. When you read Gurbani, that's when your bad karams get erased. So get yourself to read Gurbani, go into Sangat, get inspired. Sometimes it helps also coming into Sangat and reading Gurbani. So ਇੱਥੇ ਨਿਤਨੇਮ ਹੁੰਦਾ ਹੋਣਾ ਸਵੇਰੇ ਹਨਾ, ਰਹਿਰਾ ਸਾਹਿਬ ਜੀ ਦਾ ਪਾਠ ਆਪਾਂ ਨੇ ਸਾਰਿਆਂ ਨੇ ਇਕੱਠਿਆਂ ਨੇ ਕੀਤਾ, ਕਿੰਨਾ ਆਨੰਦ ਬਣਿਆ ਸੀਗਾ। So just coming into Sangat also helps. Or finding a friend or a partner to keep you accountable. Say, hey Benji or hey Veerji, I'm having trouble reading Gurbani. Can you ask me every day if I did my Japji Sahib or if I did my Nitnem? Can you ask me so that I feel accountable to somebody? That's another way to help yourself, to get yourself to read Gurbani. Very nice. ਧੰਨਵਾਦ ਭੈਣ ਜੀ ਨੇ। ਸੋ ਜਿਹੜੇ ਭੈਣ ਜੀ ਦੁਬਾਰਾ ਦੱਸਿਓ ਮਾੜਾ ਜਿਹਾ ਇਹਦੇ ਬਾਰੇ, ਜਦੋਂ ਤੁਸੀਂ ਕਿਹਾ
ਇੱਕ ਪ੍ਰਲਬਧ ਕਰਮ ਆ ਪਿਛਲੇ ਜਨਮ ਪਰ ਲਵ ਜਿਹੜੇ ਹੁਣ ਇਸ ਜਨਮ ਦੇ ਵਿੱਚ ਆਪਾਂ ਕਰਮ ਲੈ ਕੇ ਆਏ ਆ ਲੈ ਕੇ ਆਏ ਪਿਛਲੇ ਜਨਮਾਂ ਚੋਂ ਹਨਾ ਹਾਂਜੀ ਤੇ ਪਿਛਲੇ ਜਨਮਾਂ ਚ ਕਰਮਾਂ ਦੀ ਆਪਾਂ ਪੂੰਜੀ ਲੈ ਕੇ ਆਏ ਪ੍ਰਲਬਧ ਸੰਚਿਤ ਕਰਮ ਜਿਹੜੇ ਆਪਾਂ ਹੁਣ ਕਰਕੇ ਆਪਣਾ ਬੈਂਕ ਅਕਾਊਂਟ ਜਾਂ ਪੋਜ਼ਿਟਿਵ ਕਰ ਰਹੇ ਆ ਜਾਂ ਆਪਣਾ ਬੈਂਕ ਅਕਾਊਂਟ ਨੈਗੇਟਿਵ ਕਰ ਰਹੇ ਆ ਕਿਰਿਆਮਾਨ ਕਰਮ ਹੈ ਨਾ ਤੇ ਸੰਚਿਤ ਕਿਰਿਆਮਾਨ ਸੌਰੀ ਹਾਂਜੀ ਠੀਕ ਆ Kirya means to do. So we're doing actions, right? So Kiryaman means the actions that we're doing now in this Jeevan that are going to help either erase our karams or create new karams depending on the actions that we do. ਠੀਕ ਹੈ ਜੀ ਸਤ ਵਚਨ ਸੋ ਇਹ ਬਹੁਤ ਪੁੱਤਰ ਜਾਨੀ ਕਿ ਇਟਸ ਵੈਰੀ ਇੰਪੋਰਟੈਂਟ ਤਾਂ ਆਪਾਂ ਗੁਣਾਂ ਦੀ ਗੱਲ ਕੀਤੀ ਸੀਗੀ ਤਰਨਜੀਤ ਸਿੰਘ ਤਾਂ ਆਪਾਂ ਗੁਣਾਂ ਦੀ ਗੱਲ ਕੀਤੀ ਸੀਗੀ ਆਪਾਂ ਗੁਣ ਇਕੱਠੇ ਕਰਨੇ ਆ ਔਗੁਣ ਨਹੀਂ ਇਕੱਠੇ ਕਰਨੇ ਆਪਾਂ ਪਿਛਲੇ 5 ਹਫ਼ਤਿਆਂ ਤੇ ਗੁਣਾਂ ਤੇ ਫੋਕਸ ਕਰਦੇ ਰਹੇ ਆ ਜੇ ਆਪਾਂ ਔਗੁਣ ਇਕੱਠੇ ਕਰੀ ਜਾਵਾਂਗੇ ਤੇ ਜਿਹੜੇ ਬੈਲੈਂਸ ਆਪਣਾ ਜਿਹੜਾ ਅਕਾਊਂਟ ਆ ਉਹਨੂੰ ਪੁਰਾਣਾ ਪਰਲਬਧ ਵਾਲਾ ਅਕਾਊਂਟ ਤਾਂ ਹੈ ਹੀ ਉਹਨੂੰ ਜਿਹੜੇ ਮਾੜੇ ਕਰਮਾਂ ਦਾ ਅਕਾਊਂਟ ਮੁਕਾਉਣ ਤੋਂ ਆਪਾਂ ਹੋਰ ਇਕੱਠੇ ਕਰੀ ਜਾਣੇ ਔਗੁਣ ਜੇ ਆਪਾਂ ਕਰ ਠੀਕ ਹੈ ਨਾ ਤੇ ਹੁਣ ਭਾਈ ਸਾਹਿਬ ਭਾਈ ਗੁਰਕੀਰਤ ਸਿੰਘ ਜੀ ਆ ਕੇ ਇੱਕ ਭੱਜ ਕਰਾ ਛੱਡੀਏ ਬੋਲੇ ਸੋ ਨਿਹਾਲ ਭਾਈ ਸਾਹਿਬ ਜੀ ਦੀ ਫਲਾਈਟ ਲੇਟ ਹੋ ਗਈ ਸੀ ਮੈਨੂੰ ਲੱਗਦਾ ਭਾਈ ਸਾਹਿਬ ਸਿੱਧੇ 에어ਪੋਰਟ ਤੇ ਸ਼ਕਸ਼ਕਾ ਲੈਣਾ ਸੀ ਕੁਝ ਭਾਈ ਸਾਹਿਬ ਪਹਿਲਾਂ ਸਟੇਜ ਚੜ੍ਹਦੀ ਕਲਾ ਜੀ ਚਲੋ ਭਾਈ ਸਾਹਿਬ ਜੀ ਭੈਣ ਜੀ ਅਗਲਾ ਕੁਐਸਚਨ ਹੈਗਾ ਜਿਹੜਾ ਮਰਜ਼ੀ ਲੈ ਲਿਓ ਜੀ ਇਹ ਬਹੁਤ ਸੋਹਣਾ ਕੁਐਸਚਨ ਬੱਚਿਆਂ ਨੇ ਪੁੱਛਿਆ ਵੀ ਬੈਲੈਂਸ ਕਿੱਦਾਂ ਕਰਨਾ ਇੱਕ ਤਾਂ ਹੀ ਨਿਮਰਤਾ ਦੀ ਪਿਛਲੇ 5 ਹਫ਼ਤਿਆਂ 'ਚ ਬੱਚਿਆਂ ਨਾਲ ਗੱਲ ਕਰਦੇ ਰਹੇ ਆ ਵੀ ਨਿਮਰਤਾ ਰੱਖਣੀ ਆਪਣਾ ਤੇ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਸਿਖਾਉਂਦੇ ਨੇ ਵੀ ਆਪਣਾ ਕੌਨਫੀਡੈਂਸ ਬਣਾ ਕੇ ਦੁਨੀਆ 'ਚ ਵਿਚਰਨਾ ਕਿੱਦਾਂ ਸੋ ਬੱਚਿਆਂ ਨੇ ਕੁਐਸਚਨ ਬਹੁਤ ਸੋਹਣਾ ਕੀਤਾ ਵੀ ਕੌਨਫੀਡੈਂਸ ਜਿਹੜਾ ਸੁਭਾਏਵਾਨ ਕਹਿ ਲਓ ਤੇ ਨਾਲ ਨਿਮਰਤਾ ਇਹਨਾਂ ਦੋਨਾਂ ਨੂੰ ਬੈਲੈਂਸ ਕਰਕੇ ਕਿੱਦਾਂ ਚੱਲਣਾ ਵੀ ਹੰਕਾਰ ਨਾ ਵਿੱਚ ਆਵੇ ਨਿਮਰਤਾ ਰੱਖ ਕੇ ਪਰ ਆਪਣੇ ਆਪ ਨੂੰ ਕੌਨਫੀਡੈਂਸ ਰੱਖ ਕੇ ਸੁਭਾਏਵਾਨ ਆਪਣਾ ਰੱਖ ਕੇ ਉੱਚਾ ਫਿਰ ਦੁਨੀਆ 'ਚ ਤੁਰਨਾ ਉਹ ਕਿੱਦਾਂ ਬੈਲੈਂਸ ਕਰ ਸਕਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀ ਵਿੱਚ ਮਿਕਸ ਜਿਹਾ ਕਰਕੇ ਕਰ ਦਈਏ ਠੀਕ ਹੈ ਸਤਿ ਉਦਾਂ ਹੀ ਇਹਨਾਂ ਨੂੰ ਪੰਜਾਬੀ ਜ਼ਿਆਦਾ ਬੋਲਦੇ ਹੁਣ ਇੱਥੇ ਚਲੋ ਚੰਗੀ ਗੱਲ ਹੈ ਜੀ ਆਪਾਂ ਪੰਜਾਬੀ 'ਚ ਹੀ ਸ਼ੁਰੂ ਕਰਦੇ ਹਾਂ ਫਿਰ ਸੋ ਜਦੋਂ ਵੀ ਆਪਾਂ ਗੁਰਬਾਣੀ ਪੜ੍ਹਦੇ ਹਾਂ ਮਹਾਰਾਜ ਵਾਰ-ਵਾਰ ਸਾਨੂੰ ਇਹ ਉਪਦੇਸ਼ ਦਿੰਦੇ ਆ ਕਿ ਸਰਬ ਕੀ ਰੇਨ ਜਾ ਕਾ ਮਨ ਹੋਏ ਕੋਹ ਨਾਨਕ ਤਾਂ ਕੀ ਨਿਰਮਲ ਸੋਏ ਜਿਹੜਾ ਸਾਡਾ ਮਨ ਆ ਅਸੀਂ ਸਦਾ ਹੀ ਇਸ ਤਰੀਕੇ ਨਾਲ ਵਿਚਰਨਾ ਦੁਨੀਆ ਵਿੱਚ ਕਿ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ that everyone is better than me myself the ego that's inside of me is something that is going to harm my spiritual progress ਜਿਹੜਾ ਹੰਕਾਰ ਹੁੰਦਾ ਉਹ ਸਾਡਾ ਜੋ ਅਧਿਆਤਮਿਕ ਅਵਸਥਾ ਹੁੰਦੀ ਹੈ ਜਾਂ ਜਿਹੜਾ ਸਾਡਾ ਰਸਤਾ ਹੁੰਦਾ ਉਹਦੇ ਵਿੱਚ ਇੱਕ ਵਿਘਨ ਬਣਦਾ ਪਰ ਜਦੋਂ ਗੱਲ ਆ ਜਾਵੇ ਗੁਰਮਤਿ ਗੁਰੂ ਦੀ ਅਸੂਲ ਦੀ ਅਣਖ ਦੀ ਔਰ ਸਾਡੇ ਸੰਤ ਸਿਪਾਹੀ ਦੀ ਉੱਥੇ ਗੁਰੂ ਕੇ ਸਿੱਖ ਨੇ ਆਨ ਨਾਲ ਤੇ ਸ਼ਾਨ ਨਾਲ ਆਪਣਾ ਜੀਵਨ ਬਤੀਤ ਕਰਨਾ So how do you maintain that balance? The balance is maintained when you keep Guru Sahib always in the forefront. ਜਿੱਥੇ ਗੁਰੂ ਦੀ ਗੱਲ ਆ ਜਿੱਥੇ ਪੰਥ ਦੀ ਗੱਲ ਆ ਜਿੱਥੇ ਗੱਲ ਆ ਜਾਵੇ ਸਾਡੇ ਮਰਿਆਦਾ ਦੀ ਉੱਥੇ ਅਸੀਂ ਨਿਮਰਤਾ ਨਹੀਂ ਵਿਖਾਉਣੀ ਹੈ we're not going to let people run over us. ਜਿੱਥੇ ਗੱਲ ਹੈਗੀ ਆ ਆਪਣੇ ਅਧਿਆਤਮਿਕ ਜੀਵਨ ਵਿੱਚ ਫॉर एग्जांपल ਕਈ ਵਾਰ ਅਸੀਂ ਬਾਣਾ ਪਾ ਲੈਂਦੇ ਆ ਦਸਤਾਰ ਸਜਾ ਲੈਂਦੇ ਆ ਚੋਲਾ ਪਾ ਲੈਂਦੇ ਆ we start thinking we're better than some people. You don't think that you're better than someone just because the way you're dressed and the way you look, the attire that you have. This bana is what brings you the virtues. It's a shield. It should actually be protecting you from the hankar, the ego. ਇਹ ਬਾਣੇ ਨੇ ਸਾਨੂੰ ਪ੍ਰੋਟੈਕਟ ਕਰਨਾ ਹੰਕਾਰ ਤੇ ਈਗੋ ਤੋਂ ਪਰ ਜਿਵੇਂ ਇੱਕ ਦਰਖਤ ਹੁੰਦਾ ਹੁਣ ਮੈਂ ਰਸਤੇ 'ਚ ਆ ਰਿਹਾ ਸੀਗਾ ਜਿਹਦੇ ਸੰਤਰਿਆਂ ਦੇ ਦਰਖਤ ਬਹੁਤ ਮੈਨੂੰ ਦਿਸੇ ਜਿਵੇਂ ਇੱਕ ਦਰਖਤ ਹੁੰਦਾ ਤੇ ਜਿਸ ਦਰਖਤ ਤੇ ਫਲ ਲੱਗੇ ਹੋਣ ਉਹ ਦਰਖਤ ਝੁਕ ਜਾਂਦਾ ਰਾਈਟ ਮੀਨਿੰਗ it bends over because ਉਹਦੇ ਰਸ ਹੁੰਦੇ ਉਹ ਦਰਖਤਾਂ ਦੇ ਅੰਗੂਰ ਹੋਣ ਸੇਬ ਹੋਣ ਸੰਤਰੇ ਹੋਣ ਕੋਈ ਵੀ ਹੋਵੇ ਉਵੇਂ ਜਿਹੜੇ ਗੁਰੂ ਦੇ ਸਿੱਖ ਅੰਦਰ ਇਹ ਗੁਣ ਹੋਣ ਇਹ ਵਰਚੂਜ਼ ਹੋਣ ਗੁਰੂ ਪ੍ਰਤੀ ਪਿਆਰ ਹੋਵੇ ਉਹਦੇ ਅੰਦਰ ਆਪੇ ਨਿਮਰਤਾ ਆ ਜਾਂਦੀ ਹੈ ਜੇ ਗੁਰੂ ਦੇ ਅਸੂਲਾਂ ਤੋਂ ਚੱਲੇ ਹਾਂ ਜਿੱਥੇ ਕੋਈ ਗੱਲ ਸਾਡੇ ਧਰਮ ਦੀ ਆ ਉੱਥੇ ਗੁਰੂ ਕੇ ਸਿੱਖ ਨੇ ਪੜ੍ਹੇ ਆਣ ਨਾਲ ਤੇ ਮਾਣ ਕਰਨਾ ਕਿ ਮੇਰਾ ਪਿਤਾ ਮਰਦ ਗੰਬੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ
ਹਾਂਜੀ ਧੰਨਵਾਦ ਭਾਈ ਸਾਹਿਬ ਜੀ। ਅਗਲਾ ਕੁਐਸਚਨ ਹੈਗਾ ਜੀ, ਹੂ ਐਮ ਆਈ? ਮੈਂ ਆਪਣੇ ਆਪ ਨੂੰ ਜੇ ਸ਼ੀਸ਼ੇ 'ਚ ਦੇਖਦਾ ਤਾਂ ਮੈਂ ਆਪਣੇ ਆਪ ਨੂੰ ਕੀ ਕਹਿ ਸਕਦਾ ਤੇ ਕੌਣ ਕਹਿ ਸਕਦਾ? ਇਹ ਤੁਸੀਂ ਸਿੰਪਲ ਕੁਐਸਚਨ ਵੀ ਲੈ ਸਕਦੇ, ਸਿੰਪਲ ਤਰੀਕੇ ਨਾਲ, ਪਰ ਇਹਦੇ ਵਿੱਚ ਗੁੱਝਾ ਭੇਦ ਵੀ ਕਹਿ ਲਓ ਵੀ ਬਹੁਤ ਵੱਡਾ ਆ ਜੇ ਕੁਐਸਚਨ ਦੇਖਿਆ ਜਾਵੇ। ਤੇ ਜੇ ਆਪ ਜੀ ਥੋੜਾ ਜਿਹਾ ਉਸ ਭੇਦ ਵੱਲੋਂ ਕਰਦੇ ਹੋ ਸੰਖੇਪ ਰੂਪ 'ਚ। ਵੇਖੋ ਜੀ, ਇਹਦਾ ਹਰੇਕ ਮਨੁੱਖ ਦਾ ਜੋ ਵੀ ਦੁਨੀਆ ਚਾਹੁੰਦਾ ਦਾ ਸਵਾਲ ਹੈ ਕਿ ਮੈਂ ਕੌਣ ਹਾਂ। ਹੈ ਆਪਾਂ ਇਸ ਸੰਸਾਰ 'ਚ ਆਏ ਹਾਂ, ਆਪਾਂ ਨੂੰ ਇੱਕ ਗੱਲ ਦਾ ਤਾਂ ਪਤਾ ਕਿ ਆਪਾਂ ਸਰੀਰ ਨਹੀਂ। ਇਹ ਜਿਹੜਾ ਸਾਨੂੰ ਸਰੀਰ ਮਿਲਿਆ, ਇਹ ਜਿਹੜਾ ਪੰਜ ਭੂਤਕ ਸਰੀਰ ਮਿਲਿਆ, ਇਹ ਅਸੀਂ ਨਹੀਂ ਹੈਗੇ। ਕਿਉਂਕਿ ਜੋ ਮੈਂ ਕੋਈ ਗੱਲ ਕਰਾਂ, ਮੈਂ ਇਹ ਗੱਲ ਕਰਦਾ ਕਿ this is my hand, this is my arm. We never say this is me. I'm not hand. I don't say I am hand. I say this is my hand. That my, who's that mind that's behind that? ਜੇ ਬੰਦਾ ਚੜਾਈ ਕਰ ਜਾਵੇ, ਉਹਦੀ ਲਾਸ਼ ਪਈ ਹੋਵੇ, ਆਪਾਂ ਕਹਿ ਦਿੰਦੇ ਉਹਦੀ ਲਾਸ਼ ਪਈ ਹੈ, we don't say the person is there. ਜਿੰਨਾ ਚਿਰ ਸਾਡੇ ਅੰਦਰ ਉਹ ਜੋਤ ਆ, ਤੇ ਮੈਂ ਬਹੁਤ ਵਾਰੀ ਉਹ ਪੰਕਤੀ ਸੁਣੀ ਹੈ ਕਿ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ। What are you? You are a collection of your karmas that you've done in your previous life, which stick to your Sukham Sarir. And that Sukham Sarir is what travels from one body to another body, to another body, to another body. And as you continue to do actions, as you continue to commit different deeds, those deeds continue to add up in your bank account, your sanchit karmas. And from those karmas is how you get selected into what type of life form you're going to come into this world with. ਕਿੱਦਾਂ ਦੀ ਤੁਹਾਡੀ ਜ਼ਿੰਦਗੀ ਹੋਣੀ ਆ, ਕਿੱਦਾਂ ਦਾ ਤੁਹਾਡਾ ਧਰਮ ਹੋਣਾ, ਕੌਣ ਤੁਹਾਡੇ ਮਾਂ-ਬਾਪ ਹੋਣਗੇ, ਇਹ ਸਾਰੇ ਤੁਹਾਡੇ ਪਰਾਦਾਬ ਜਿਹੜੀ ਤੁਹਾਡੇ ਨਾਲ ਆਉਂਦੀ ਆ। That's how it's selected. So you yourself have been on this journey for a long time. ਕਈ ਜਨਮਾਂ ਦੇ ਇਸੇ ਚੱਕਰ ਚੱਲ ਰਹੇ ਆ। But it's not about wondering who I am. It's about going and placing that yourself in front of Guru Sahib's charan. Guru Sahib ਅੱਗੇ ਆਪਣੇ ਆਪ ਨੂੰ ਨਿਸ਼ਾਵਰ ਕਰ ਦੇਣਾ। ਸਾਡਾ ਸਾਰਾ ਹੀ ਜਿਹੜਾ ਧਰਮ ਆ ਇਸ ਗੱਲ ਤੇ ਟਿਕਿਆ ਹੋਇਆ ਕਿ ਜਿਹੜਾ ਇਹ ਸੀਸ ਆ, ਇਹ ਗੁਰੂ ਸਾਹਿਬ ਦੇ ਚਰਨਾਂ 'ਚ ਰੱਖ ਕੇ ਗੁਰੂ ਸਾਹਿਬ ਨੂੰ ਸਮਰਪਣ ਕਰ ਦੇਣਾ। We surrender ourselves to Guru Maharaj. ਅਸੀਂ ਮੱਥਾ ਟੇਕਦੇ ਹਾਂ, ਪਰਿਕਰਮਾ ਕਰਦੇ ਹਾਂ। ਇਹਦਾ ਮਤਲਬ ਇਹੀ ਆ ਕਿ whatever I am, the good, the bad, anything that's inside of me, ਚੰਗੇ ਮਾੜੇ ਜਿੱਦਾਂ ਵੀ ਅਸੀਂ ਹੈਗੇ ਹਾਂ, ਗੁਰੂ ਸਾਹਿਬ ਅਸੀਂ ਤੁਹਾਡੇ ਹਾਂ। ਤੇ ਗੁਰੂ ਸਾਹਿਬ ਤੋਂ ਬਖਸ਼ਿਸ਼ ਪ੍ਰਾਪਤ ਕਰਨੀ, ਤੇ ਜਦੋਂ ਅਸੀਂ ਬਖਸ਼ਿਸ਼ ਪ੍ਰਾਪਤ ਕਰੋਗੇ, ਅਧਿਆਤਮਿਕ ਇਹ ਰਸਤੇ ਤੇ ਵਧੋਗੇ, ਤੇ ਮਹਾਰਾਜ ਸਾਨੂੰ ਆਪੇ ਆਪੇ ਉਹ ਸਾਡੀ ਆਤਮਾ ਦੀ ਪਛਾਣ ਕਰਾ ਦੇਣਗੇ। ਕਈ ਬਹੁਤ ਸਿੰਪਲ ਕੁਐਸਚਨ ਹੈ, ਪਰ ਚਲੋ ਆਪਾਂ ਮੇਕ ਸ਼ੁਰੂ ਕਰਨਾ ਵੀ ਆਨਸਰ ਕਰਨੇ। ਕੈਨ ਯੂ ਰੀਡ ਬਾਣੀ ਵਿਦਆਊਟ ਬੀਇੰਗ ਅੰਮ੍ਰਿਤਧਾਰੀ? ਆਫ ਕੋਰਸ ਯੂ ਕੈਨ ਨਾ। ਤੇ ਇਹ ਮੈਂ ਭਾਈ ਸਾਹਿਬ ਜੀ ਅਗਲਾ ਸੀਗਾ ਵੀ ਨਿਤਨੇਮ ਕਈ ਵਾਰੀ ਜਿੱਦਾਂ ਲੇਟ ਹੋ ਜਾਂਦਾ, ਬੱਚੇ ਪੁੱਛਦੇ ਆ ਵੀ ਲੇਟੈਸਟ ਟਾਈਮ ਕੋਈ ਹੈਗਾ ਵੀ ਉਸ ਤੋਂ ਬਾਅਦ 'ਚ ਨਹੀਂ ਕਰ ਸਕਦੇ ਨਿਤਨੇਮ? ਨਹੀਂ ਜੀ, ਨਿਤਨੇਮ ਕਰਨਾ, ਹਰ ਹਾਲਤ ਕਰਨਾ, ਕੋਈ ਲੇਟੈਸਟ ਟਾਈਮ ਨਹੀਂ ਹੁੰਦਾ। ਜੇ ਕਿਤੇ ਸਰੀਰ ਥੱਕਿਆ ਤੇ ਅਸੀਂ ਲੇਟ ਉੱਠਦੇ ਹਾਂ, ਇਹਦਾ ਮਤਲਬ ਨਹੀਂ ਕਿ ਅਸੀਂ ਅੱਜ ਰਹਿਮਤਾ ਤੇ ਕੱਲ੍ਹ ਨੂੰ ਦੋ ਕਰਤੇ। ਨਿੱਤ ਦਾ ਅਰਥ ਹੈ ਨਿੱਤ। ਜੇ ਸਾਨੂੰ ਰੋਟੀ ਨਾ ਮਿਲੇ, ਅਸੀਂ ਰਸਤੇ 'ਚ ਤੁਰੀਏ ਤੇ ਰਸਤੇ 'ਚ ਸਾਨੂੰ ਪ੍ਰਸ਼ਾਦਾ ਨਾ ਮਿਲੀਏ, ਕੋਈ ਇਹਦਾ ਟਾਈਮ ਤਾਂ ਨਹੀਂ ਹੈਗਾ ਕਿ ਸਾਡਾ ਢਿੱਡ ਕਹਿੰਦਾ ਜੀ ਹੁਣ ਟਾਈਮ ਟੱਪ ਗਿਆ, ਹੁਣ ਪ੍ਰਸ਼ਾਦੇ ਦੀ ਲੋੜ ਨਹੀਂ, ਫਿਰ ਵੀ ਲੋੜ ਪੈਂਦੀ ਹੈ। ਸੋ ਇੱਦਾਂ ਦਾ ਕੋਈ ਸਮਾਂ ਨਹੀਂ ਹੈਗਾ ਜਦੋਂ ਟੂ ਲੇਟ ਹੋ ਜਾਂਦਾ ਬਾਣੀ ਪੜ੍ਹਨ ਨੂੰ ਜਾਂ ਨਿਤਨੇਮ ਕਰਨ ਨੂੰ। ਨਿਤਨੇਮ ਜਦੋਂ ਵੀ ਸਾਡਾ ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਟਾਈਮ ਸਿਰ ਬਾਣੀ ਪੜ੍ਹਨੀ, ਇਹਦੇ ਬਰਾਬਰ ਕੋਈ ਰੀਸ ਨਹੀਂ। You'll see your spiritual progress growing when you follow a routine in your spiritual life. ਜੇ ਤੁਸੀਂ ਆਪਣੇ ਜੀਵਨ ਵਿੱਚ ਕੋਈ ਰੂਟੀਨ ਲਿਆਓਗੇ, ਤੁਸੀਂ ਕੋਈ ਇੱਕ ਸਮਾਂ ਬਣਾਓਗੇ ਕਿ ਇਸ ਸਮੇਂ ਬੈਠ ਕੇ ਇੱਕ ਟਿਕਾਣੇ 'ਤੇ ਬੈਠ ਕੇ, ਜਿਹੜੇ ਪੁਰਾਣੇ ਮਹਾਂਪੁਰਖ ਹੁੰਦੇ ਸੀਗੇ ਉਹਨਾਂ ਦੇ ਨਿਯਮ ਬੰਨੇ ਹੁੰਦੇ ਸੀਗੇ ਕਿ ਇਸ ਟਿਕਾਣੇ 'ਤੇ ਇਸ ਸਮੇਂ ਇੰਨੀ ਬਾਣੀ ਪੜ੍ਹਨੀ ਆ। ਫਿਰ ਹੌਲੀ ਹੌਲੀ ਉਹ ਵਧਾਉਂਦੇ, ਟਾਈਮ ਸੈੱਟ ਕਰਦੇ ਆਪਣਾ, ਤੇ ਜਦੋਂ ਤੁਹਾਡਾ ਇੱਦਾਂ ਰੂਟੀਨ ਬਣ ਜਾਂਦੀ ਹੈ, ਨਿਯਮ ਬਣ ਜਾਂਦਾ, ਉਹਦੇ ਨਾਲ ਸਾਡਾ ਜਿਹੜਾ ਸਪਿਰਿਚੁਅਲ ਪ੍ਰੋਗਰੈਸ਼ਨ ਆ ਉਹ ਜੀਵਨ ਵਿੱਚ ਓਨਾ ਜ਼ਿਆਦਾ ਵੱਧਦਾ। ਐਨੀਥਿੰਗ ਇਨ ਲਾਈਫ,
ਜੋ ਵੀ ਚੀਜ਼ ਅਸੀਂ ਰੂਟੀਨ ਵਿੱਚ ਕਰਦੇ ਹਾਂ ਉਹਦੇ ਨਾਲ ਸਾਡੀ ਤਰੱਕੀ ਸਿੱਧੀ ਹੁੰਦੀ ਆ। ਜੇ ਅਸੀਂ ਟਾਈਮ ਸਿਰ ਕਰੋਗੇ, ਰੂਟੀਨ ਵਿੱਚ ਕਰੋਗੇ ਤੇ ਸਾਡਾ ਪਿਆਰ ਪ੍ਰੇਮ ਮਹਾਰਾਜ ਜੀ ਨਾਲ ਹੋਰ ਵਧੂਗਾ। ਆਪਾਂ ਨੇ ਪਹਿਲਾਂ ਵੀ ਗੱਲ ਕੀਤੀ ਸੀ about discipline, right? Being a Gursikh is all about discipline. So never missing your Nityanem, making sure you do what Maharaj ji asked us to do. So keeping that discipline in mind is very important. Yeah. So ਬੱਚਿਆਂ ਦੀ ਕੁਐਸਚਨ ਆ, ਸੋਹਣਾ ਕੁਐਸਚਨ ਆ ਜਿਹੜੀ ਕਿ ਪਰ ਇਹਦੇ ਵਿੱਚ ਮੈਂ ਅੰਡਰਸਟੈਂਡ ਕਰਦਾ ਬੱਚਾ ਕਿੱਥੋਂ ਆ ਰਿਹਾ। ਕਹਿੰਦੇ ਵੀ ਅਸੀਂ ਗੁਰਸਿੱਖ ਆ, ਅਸੀਂ ਵੀ ਅੰਡਰਸਟੈਂਡ ਅਸੀਂ ਗੁਰਸਿੱਖ ਆ, ਤੇ ਅਸੀਂ ਜਦੋਂ ਬਾਹਰ ਸਕੂਲਾਂ 'ਚ ਜਾਂਦੇ ਆ ਤੇ ਥੋੜ੍ਹਾ ਜਿਹਾ ਉੱਥੇ ਜਾ ਕੇ ਟਰੀਟਮੈਂਟ ਡਿਫਰੈਂਟ ਮਿਲਦੀ ਆ ਕਹਿ ਲਓ, ਹੈ ਨਾ। ਤੇ ਉਹਦੇ ਵਿੱਚ ਮੈਨੂੰ ਲੱਗਦਾ ਬੱਚਾ ਪੁੱਛ ਰਿਹਾ ਵੀ ਦ੍ਰਿੜਤਾ ਜਾਂ ਕੀ ਅਸੀਂ ਕਰੀਏ ਵੀ ਅਸੀਂ ਉਸ ਟਰੀਟਮੈਂਟ ਨੂੰ ਸਟਰੋਂਗ ਹੋ ਕੇ ਫੇਸ ਕਰੀਏ। ਵੇਖੋ, ਜਦੋਂ ਵੀ ਤੁਸੀਂ ਘੱਟ ਗਿਣਤੀ ਵਿੱਚ ਹੋਵੋ ਤੇ ਜਿਹੜੀ ਬਹੁ ਗਿਣਤੀ ਆ ਉਹਨਾਂ ਨੂੰ ਖੁਸ਼ ਕਰਨ ਵਾਸਤੇ ਜਾਂ ਉਹਨਾਂ ਤੋਂ ਐਕਸੈਪਟੈਂਸ ਕਬੂਲ ਕਰਨ ਵਾਸਤੇ ਅਸੀਂ ਬਹੁਤ ਕੁਝ ਕਰਦੇ ਹਾਂ। We do many different things and people go into so many different ways ਕਿ ਬਹੁ ਗਿਣਤੀ ਨੂੰ ਖੁਸ਼ ਕਰਨ ਵਾਸਤੇ। In reality, you can never make the people who are the majority ever happy when you're a minority. ਆਪਣੇ ਆਪ ਵਿੱਚ ਉਹ ਕੌਨਫੀਡੈਂਸ ਕਿੱਦਾਂ ਲਿਆਂਦਾ ਜਾਂਦਾ? ਇੱਕ ਤਰੀਕਾ ਜੋ ਮੇਰੀ ਜ਼ਿੰਦਗੀ 'ਚ ਤਜਰਬੇ ਨਾਲ ਮਿਲਿਆ, ਮੈਂ ਵੀ ਛੋਟਾ ਹੁੰਦਾ ਉਸ ਸ਼ਹਿਰ 'ਚ ਪਲਿਆ ਜਿੱਥੇ ਸਾਡੇ ਸਾਰੇ ਗੋਰੇ ਹੀ ਰਹਿੰਦੇ ਆ, ਤੇ ਮੇਰੇ ਸਕੂਲ ਵਿੱਚ 7 ਪੰਜਾਬੀ ਹੁੰਦੇ ਸੀ ਤੇ ਮੈਂ ਇਕੱਲਾ ਮਲਤਾਰੀ। ਤੇ ਮਹਾਰਾਜ ਜੀ ਦੀ ਕਿਰਪਾ ਨਾਲ ਮੈਨੂੰ ਇੱਕ ਬਚਪਨ ਵਿੱਚ ਇੱਕ ਸਿੰਘ ਨੇ, ਭਾਈ ਪਰਮਿੰਦਰ ਸਿੰਘ ਹੁੰਦੇ ਸੀਗੇ, ਸ਼ਾਇਦ ਇੱਥੇ ਵੀ ਆ ਕੇ ਕੈਂਪ ਕਰਕੇ ਗਏ ਆ 2003 'ਚ। ਹਾਂਜੀ, 2003 ਤੋਂ 2004 'ਚ ਉਹਨਾਂ ਨੇ ਸਰੀਰ ਛੱਡਤਾ ਸੀ, ਚੜ੍ਹਾਈ ਕਰ ਗਏ ਸੀਗੇ। ਉਹਨਾਂ ਨੇ ਮੈਨੂੰ ਇੱਕ ਵਾਰੀ ਇਹ ਬਚਨ ਸੁਣਾਇਆ, ਮੈਂ ਬਚਪਨ ਸੀ, ਮੇਰੀ 10-11 ਸਾਲ ਦੀ ਉਮਰ ਸੀਗੀ। ਕਹਿੰਦੇ ਗੁਰਕੀਰਤ ਸਿੰਘ, ਇਹ ਜਿਹੜਾ ਬਾਣਾ ਇਹ ਇੱਕ ਢਾਲ ਆ। ਕਹਿੰਦੇ ਜਦੋਂ ਅਸੀਂ ਬਾਣਾ ਪਾਇਆ ਹੁੰਦਾ ਅਸੀਂ ਕੋਈ ਮਾੜਾ ਕੰਮ ਸਰੀਰ ਨਾਲ ਨਹੀਂ ਕਰਦੇ, ਔਰ ਸਾਡੇ ਮਨ 'ਚ ਜਾਂ ਸਾਡੇ ਮਨ 'ਚ ਇੱਕ ਵਾਰੀ ਖਿਆਲ ਆ ਜਾਂਦਾ ਕਿ ਜੇ ਮੈਂ ਮਾੜਾ ਕੰਮ ਕੀਤਾ ਤੇ ਗੁਰੂ ਸਾਹਿਬ ਦਾ ਬਾਣਾ ਤੇ ਗੁਰੂ ਸਾਹਿਬ ਦੇ ਬਾਣੇ ਨੂੰ ਦਾਗ ਲੱਗੂਗਾ, ਇਹ ਮੈਂ ਨਾ ਕਰਾਂ। ਕਹਿੰਦੇ ਜਦੋਂ ਸਾਡਾ ਪ੍ਰੇਮ ਬਾਣੇ ਨਾਲ ਪੈਣ ਲੱਗ ਪਵੇ ਤੇ ਫਿਰ ਅਸੀਂ ਬਾਣੇ ਨੂੰ ਹੋਰ ਪਾਉਣਾ ਸ਼ੁਰੂ ਕਰ ਦਿੰਦੇ ਹਾਂ। ਤੇ ਮੈਨੂੰ ਜੋ ਇਹ ਗੱਲ ਉਹਨਾਂ ਨੇ ਕਹੀ ਬਚਪਨ ਵਿੱਚ, ਉਦੋਂ ਮੈਂ 4-5ਵੀਂ 'ਚ ਪੜ੍ਹਦਾ ਸੀਗਾ, ਮੈਂ ਸਕੂਲ ਵੀ ਬਾਣਾ ਪਾਉਣਾ ਸ਼ੁਰੂ ਕਰ ਦਿੱਤਾ। ਤੇ ਲਗਭਗ ਮਹਾਰਾਜ ਦੀ ਕਿਰਪਾ ਨਾਲ 5-6 ਸਾਲ until I was in the 10th, 11th grade, I wore my bana to school. And the reason for that was because I was always in the minority at school. ਮੈਂ ਘੱਟ ਗਿਣਤੀ 'ਚ ਸੀਗਾ। ਮੈਨੂੰ ਇਹ ਗੱਲ ਦ੍ਰਿੜ ਹੋ ਗਈ ਕਿ 1.25 ਲੱਖ ਖਾਲਸਾ, and the Khalsa is always 1.25 ਲੱਖ। ਤੁਸੀਂ ਇਕੱਲੇ ਆ ਤੇ 1.25 ਲੱਖ ਦਾ ਮੁਕਾਬਲਾ ਵੀ ਕਰ ਲੈਂਦੇ ਆ। So if you have that confidence inside of you, and how do you get that confidence? You understand your history. You understand ਕਿ ਅਕਾਲੀ ਫੁੱਲਾ ਸਿੰਘ ਦਾ ਕੀ ਇਤਿਹਾਸ ਆ, ਹਰੀ ਸਿੰਘ ਨਲੂਆ ਦਾ ਕੀ ਇਤਿਹਾਸ ਆ, ਸੁਲਤਾਨੇ ਕੌਮ, ਹੈ ਨਾ, ਉਹ ਸਾਰੇ ਜਿਹੜੇ ਜਿੰਨੇ ਵੀ ਸਾਡੇ ਜਰਨੈਲ ਹੋਏ ਉਹਨਾਂ ਦਾ ਕੀ ਇਤਿਹਾਸ ਆ, ਉਹਨਾਂ ਨੇ ਕਿੱਦਾਂ ਇਹ ਬਾਣੇ ਦੀ ਆਨ ਸ਼ਾਨ ਨੂੰ ਉੱਚਾ ਰੱਖਿਆ। When you start aligning yourself up with those great individuals from our history, you get the confidence that this is Bana that has so much importance in the world and we got to maintain it. Aligned with this question, Bhai Sahib ji. So ji, bully tusi hunne a, you're getting bullied at school. What are some of the measures you should take to keep yourself strong? Some of the things you can do, just to simplify, some of the things you can do for you guys, measures, things you can do to keep yourself strong, even if you're bullied. And that's, yeah. Firstly is to stay strong in your Sikhi. Remember that, if you follow Guru Sahib Ji's Maryada and Gurmat, Maharaj Ji always has their hand on your head. And once you realize that, कि Maharaj Ji da hath apne sir te a, nothing can go against you. When you actually feel Guru Sahib Ji there with you at all times, then it's very easy to go through the world, even when you're bullied. What I was going to say is, ਜਿਹੜੇ ਇਹਨਾਂ ਨੇ ਗੱਲ ਕੀਤੀ ਹੈ ਕਿ ਜਿਹੜਾ ਗੁਰੂ ਦਾ ਸਿੱਖ ਆ, ਗੁਰੂ ਦਾ ਬੱਚਾ,
ਉਹ ਇਹ ਕਿਤੇ ਨਾ ਮਹਿਸੂਸ ਕਰੇ ਉਹ ਇਕੱਲਾ, ਉਹਨੂੰ ਇਹ ਮਹਿਸੂਸ ਹੋਵੇ ਕਿ ਮਹਾਰਾਜ ਮੇਰੇ ਅੰਗ ਸੰਗ ਆ। ਪਹਿਲੀ ਗੱਲ ਇਹ ਹੈ that you're not alone. When people bully you, first of all, what is a bully? A bully goes after those people who they feel like they are stronger than or can control, that they can have power over top of. ਜਿਨ ਉਹ bully ਉਹਨੂੰ ਕਿਤੇ ਨਹੀਂ ਪੈਂਦਾ ਜਿਹਨੂੰ ਇਹ ਲੱਗਦਾ ਕਿ ਇਹ ਬੰਦਾ ਮੈਨੂੰ threat ਦਊਗਾ, ਮੇਰੇ ਪਿੱਛੇ ਇਹਦਾ ਖਤਰਾ ਮੈਨੂੰ। So when you lose that confidence or you don't have the confidence in yourself, you become a bigger target. So growing that confidence, like we said earlier, through Sangat and your history, and knowing what you do. When you have doubt in your mind, just like man shanka hoye ki main sir te dastar kyun banni hai, main sir te padka kyun banne hai, mere kole case kyun hai, when you start doubting yourself, you make yourself more prone to bullies, people who are going to pick on you. But when you can give them answers and you can give them the reasons for everything you do, then ਉਹਨਾਂ ਨੂੰ ਵੀ ਕੋਈ ਜਗ੍ਹਾ ਨਹੀਂ ਮਿਲਦੀ ਜਾਣੂ, then they stop bothering you, right? But having that strong courage inside of you, right? Understand ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਾਂ, right? We're the brothers of Baba Jeet Singh, Baba Jujhar Singh. In dunya they bully, they're weak. The people, why does someone bully when they're insecure? They have their own insecurities. ਜਿਹੜਾ ਬੰਦਾ ਆਪਣੇ ਆਪ ਵਿੱਚ secure ਆ ਉਹ ਕਿਤੇ bully ਨਹੀਂ ਕਰਦਾ. Only those people bully who have insecurities inside of themselves. So we have to understand that they're insecure and that's why they're trying to target people to gain their own confidence or have power over someone else. ਇਹ ਗੱਲ ਤੋਂ ਅਸੀਂ ਜਾਣੂ ਹੈ ਕਿ these people have poison inside of them and they're spewing out that poison onto other people. They're projecting their insecurities, like he said, on other people. And if anybody here is being bullied and feels scared or has a hard time combating that, you should obviously speak to your older brothers and sisters here. Everybody's here to help, and sometimes it just needs somebody to haunsla deen waste, and we're all here to help. And understand the person who is the bully is probably being bullied by someone in their own life. ਉਹਨੂੰ ਵੀ ਕੋਈ bully ਕਰਦਾ ਹੋਊਗਾ. That's where they learn how to bully. Very important. Insecurities of the people that are bullying you, ਉਹਨਾਂ ਦੇ insecurities ਬਾਰੇ ਭਾਈ ਸਾਹਿਬ ਨੇ ਦੱਸਿਆ, ਉਹਨਾਂ ਦੇ ਆਪ ਦਿਮਾਗ insecure ਆ, ਉਹਨਾਂ ਦੇ ਘਰੋਂ ਵੀ ਪ੍ਰੋਬਲਮ ਆ ਬੱਚਿਆਂ ਦੇ ਕਈਆਂ ਦੀਆਂ, ਜਿਹੜੇ ਆਣ ਕੇ ਫਿਰ ਸਕੂਲਾਂ ਚੋਂ ਬੁਲੀ ਕਰਕੇ ਆਪਣੀਆਂ ਘਰ ਦੀਆਂ ਜਿਹੜੀਆਂ ਪ੍ਰੋਬਲਮਾਂ ਹੁੰਦੀਆਂ ਉਹਨਾਂ ਦੀਆਂ ਉਹ ਕੱਢਦੇ ਕਿਸੇ ਹੋਰ ਤੇ ਆ। ਸੋ ਇਸ ਕਰਕੇ ਤੁਸੀਂ ਆਪਣਾ ਇੱਥੇ ਇੱਕ ਕੁਐਸਚਨ ਇੱਕ ਹੋਰ ਆਇਆ ਦੇ ਨਾਲ ਦਾ ਹੀ right along with this same alignment of the same questions, basically ਵੀ ਜੇ if someone at school is being bullied, it's not you who is the one that's being bullied, someone else is being bullied, how can we play a role and help? Well, the person who is being bullied, be their friend. Show that person that you are a Sikh of the Guru and you are going to stand by them. Bullies go after people who are alone, who don't have anyone else to be friends with or don't have anyone's support. And as a Sikh of the Guru, obviously we're not bullies, we're not the ones who bully each other. This is not only in your schools. Now so ek gal dasna, ਸਾਡੇ ਗੁਰੂ ਘਰਾਂ 'ਚ ਉੱਥੇ ਨਾ ਜੋ ਅਸੀਂ ਛੋਟੇ ਹੁੰਦੇ ਸੀ, ਗੁਰੂ ਘਰਾਂ 'ਚ ਵੀ ਬੁਲੀ ਹੁੰਦੇ ਸੀਗੇ। ਜਦੋਂ ਤੁਸੀਂ ਸਾਡੇ ਪਰਿਵਾਰ ਨੇ ਮਾਤਾ ਪਿਤਾ ਦੇ ਦਰਬਾਰ 'ਚ ਬੈਠੇ ਹੋਣਾ ਤੇ ਤੁਸੀਂ ਬਾਹਰ ਜਾਣਾ, ਕਈ ਵਾਰ ਸਾਡੇ ਗੁਰੂ ਘਰ 'ਚ ਵੀ ਇਹੋ ਜਿਹੇ ਲੋਕ ਆ ਜਾਂਦੇ ਜਿਹੜੇ ਦੂਜਿਆਂ ਨੂੰ ਤੁਹਾਨੂੰ ਬੁਲੀ ਕਰਨ ਲੱਗ ਪੈਂਦੇ ਆ। Right? Understand that this is not only in schools, and this has only happened to kids. Adults get bullied as well. Adults will get bullied at school, at work and school, everywhere else they go. Right? So anyone, anywhere you see that is alone, is being bullied, be their friend, support them, help them. And if you are young and you don't have an adult, go speak to an adult will assist you. That's important. And if your school teacher or principal is not listening to you, then what we tell those kids in our government camps or in our vidyalas there, come talk to us and we'll actually come to your school and speak to the school, the teachers and the principals, because sometimes you can't speak to your parents or your parents don't know what to do. ਅਸੀਂ ਖੁਦ ਆਪ ਜਾ ਕੇ ਗੱਲ ਕਰਦੇ ਹਾਂ ਬੱਚਿਆਂ ਦੀ। ਹਾਂਜੀ। And sometimes it's important to also stand up for the person being bullied in public and tell the bully, like, hey, why are you doing this? Like, use your voice. Try to be stern and sometimes bullies get scared by that. Say, what's your problem? Why do you need to bully this kid? Is there a problem? Just saying those words
sometimes makes them back off because they feel like the kid has backup. So that's another thing you can do. And if you're standing there and you're watching, you're part of the problem. Understand that. If you're standing there and you're watching someone get bullied or beat up, you're part of the problem. That's not acceptable. Especially for a Khalsa, for a Sikh. ਪੁਰਾਣੇ ਸਮੇਂ ਜਿੱਥੇ ਵੀ ਕਿਸੇ ਨੂੰ ਮਦਦ ਦੀ ਲੋੜ ਹੁੰਦੀ ਸੀ, ਜਿੱਥੇ ਹੁਣ ਇੱਕ ਪੁਰਾਣੇ ਸਮੇਂ 'ਚ ਇੱਦਾਂ ਹੁੰਦਾ ਸੀਗਾ, ਇੱਕ ਟ੍ਰੇਨ ਤੇ ਚੜ੍ਹ ਜਾਓ, ਜੇ ਟ੍ਰੇਨ ਤੇ ਨਿਹੰਗ ਸਿੰਘ ਹੋਵੇ ਤੇ ਸਾਰੇ ਜਾਣੇ ਜਿਹੜੇ ਟ੍ਰੇਨ 'ਚ ਬੈਠੇ ਹੁੰਦੇ ਸੀ ਉਹਨਾਂ ਨੂੰ ਸ਼ਾਂਤੀ ਹੋ ਜਾਂਦੀ ਕਿ ਇਸ ਟ੍ਰੇਨ ਤੇ ਕਿਸੇ ਨੇ ਨੇੜੇ ਨਹੀਂ ਆਉਣਾ, ਕਿਤੇ ਨਿਹੰਗ ਸਿੰਘ ਸਾਡੇ ਨਾਲ ਬੈਠਾ ਤਿਆਰ ਬਰ ਤਿਆਰ। Right? That's the confidence that you should bring into a public area ਕਿ ਹੁਣ ਖਾਲਸਾ ਆ ਗਿਆ, ਹੁਣ ਇੱਥੇ ਕਿਸੇ ਨੇ ਨੇੜੇ ਨਹੀਂ ਆਉਣਾ। ਹਾਂਜੀ। थोड़ा shift from question. Was there Amrit before Guru Gobind Singh Ji Maharaj? Was there something else instead? Charna Amrit? ਹਾਂਜੀ। So Amrit, I'm not sure how much you guys know about Amrit or Amrit ਦੇ ਵਿਚਾਰ, ਪਰ Amrit ਦਾ ਮਤਲਬ ਇਹੀ ਹੈ ਕਿ ਗੁਰੂ ਨੂੰ ਧਾਰਨ ਕਰਨਾ। To accept someone as your guru, to accept someone as your Satguru who's going to lead you to liberation. ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਇਹ ਗੁਰੂ ਚੇਲੇ ਦੀ ਜਿਹੜੀ ਮਰਿਆਦਾ ਸੀਗੀ, ਇਹ ਇੱਦਾਂ ਨਿਭਾਈ ਜਾਂਦੀ ਸੀ ਕਿ ਮਹਾਰਾਜ ਜੀ ਦੇ ਹਜ਼ੂਰੀ ਵਿੱਚ ਇੱਕ ਜਲ ਲਿਆਂਦਾ ਜਾਂਦਾ ਸੀਗਾ, ਮਹਾਰਾਜ ਜੀ ਆਪਣੇ ਚਰਨ ਜਾਂ ਅੰਗੂਠਾ ਉਹਦੇ ਵਿੱਚ ਉਹਦੇ ਨਾਲ ਛੋਹਦੇ ਸੀਗੇ, ਤੇ ਜਿਹੜੇ ਵੀ ਸਿੱਖ ਨੇ ਇਹ ਗੁਰੂ ਦਾ ਸਿੱਖ ਬਣਨਾ ਸੀਗਾ, ਉਹ ਪਹਿਲਾਂ ਚਰਨਾ ਅੰਮ੍ਰਿਤ ਮਹਾਰਾਜ ਜੀ ਤੋਂ ਪ੍ਰਾਪਤ ਕਰਦਾ ਸੀਗਾ। ਭਾਈ ਗੁਰਦਾਸ ਸਿੰਘ ਮਹਾਰਾਜ ਪੰਕਤੀ ਆਉਂਦੀ ਹੈ ਕਿ ਚਰਨ ਤੋਏ ਰਹਿ ਰਾਸ ਕਰ, ਚਰਨਾ ਅੰਮ੍ਰਿਤ ਗੁਰਸਿੱਖਾਂ ਪੀ ਲਾਇਆ। ਕਿ ਮਹਾਰਾਜ ਜੀ ਚਰਨ ਧੋ ਕੇ ਜਿਹੜੇ ਗੁਰਸਿੱਖ ਸੀ ਉਹਨਾਂ ਨੂੰ ਇਹ ਚਰਨਾ ਅੰਮ੍ਰਿਤ ਪਿਆ ਕੇ ਤੇ ਗੁਰਸਿੱਖੀ ਨਾਲ ਜੋੜਦੇ ਸੀਗੇ। ਤੇ ਮਹਾਰਾਜ ਜੀ ਨੂੰ ਪਤਾ ਸੀ, ਗੁਰੂ ਗੋਬਿੰਦ ਸਿੰਘ ਜੀ knew that from this point on there's not going to be a physical guru। 10 ਗੁਰੂ ਸਾਹਿਬਾਂ ਦੇ ਤੋਂ ਬਾਅਦ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਲੜ ਲਾਉਣਾ ਸੀਗਾ। ਇਸ ਕਰਕੇ ਉਹਨਾਂ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ, 5 ਪਿਆਰਿਆਂ ਨੂੰ ਇਹ ਜੁਗਤੀ ਬਖਸ਼ੀ, ਆਪ ਅੰਮ੍ਰਿਤ ਛਕਿਆ ਮਹਾਰਾਜ ਜੀ ਨੇ, ਉਹਨਾਂ ਨੂੰ ਵੀ ਛਕਾਇਆ। ਸਾਨੂੰ ਇਹ ਹੁਕਮ ਕੀਤਾ ਕਿ ਸਾਰੇ ਸਿੱਖਾਂ ਨੇ ਖੰਡੇ ਬਾਟ ਦਾ ਅੰਮ੍ਰਿਤ ਛਕ ਕੇ, ਭਾਵੇਂ ਸਿੰਘ ਆ ਭਾਵੇਂ ਸਿੰਘਣੀ ਆ, ਖੰਡੇ ਬਾਟ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ। When you take Amrit is the first step, it's the administration into Sikhi। See, ਨਾਲ ਹੀ ਹੁਣ ਅੰਮ੍ਰਿਤ ਨਾਲ ਕੇਸਾਂ ਦੀ ਮਹਾਨਤਾ, deep importance of case. I understand not to do beadvi of the case, and it is a grahat, but explanation, deeper importance of case. ਜਿਹੜੇ ਕੇਸ is a ਨਿਸ਼ਾਨੀ, is a ਪਛਾਣ of a Sikh। ਹਨਾ, we often hear ਕਿ ਜਿਹੜੇ ਕੇਸ ਨੇ ਇਹ ਗੁਰੂ ਦੀ ਮੋਹਰ ਆ। ਮੋਹਰ means stamp। If you have $100 bill and the $100 bill doesn't have a stamp of the Federal Reserve or the Bank of America, ਉਹਨੂੰ ਕੋਈ ਪਰਵਾਹ ਨਹੀਂ ਕਰਦਾ। You need an official stamp on there, then it's accepted in society। ਫਿਰ ਉਹਦਾ ਮੁੱਲ ਪੈਂਦਾ। ਜਿੰਨਾ ਚਿਰ ਉਹਦੇ ਮੋਹਰ ਨਹੀਂ ਲੱਗਦੀ, ਉਹਦੇ ਸਟੈਂਪ ਨਹੀਂ ਲੱਗਦੀ, ਉਹ ਪ੍ਰਵਾਨ ਨਹੀਂ ਹੁੰਦਾ। It's just a piece of paper। ਜਿਹੜੇ ਕੇਸ ਆ ਸਾਡੇ, ਜਿਹੜੇ ਮਹਾਰਾਜ ਜੀ ਨੇ ਬਖਸ਼ੇ ਆ, ਇਹਨੂੰ ਤੁਸੀਂ ਆਪਣਾ ਉੱਤਮ ਕਕਾਰ ਵੀ ਕਹਿ ਦਿਓ। ਇਹ ਮਹਾਰਾਜ ਜੀ ਨੇ ਸਾਨੂੰ ਪਹਿਲਾ ਕਕਾਰ ਬਖਸ਼ਿਆ ਜਿਹੜਾ ਸਾਨੂੰ ਜਨਮ ਤੋਂ ਮਿਲ ਜਾਂਦਾ। From birth we receive this and it's a blessing। ਪੁਰਾਣੇ ਸਮਿਆਂ ਜੇ ਕਿਸੇ ਨੂੰ ਸਜ਼ਾ ਦੇਣੀ ਹੋਵੇ, if you wanted to punish someone, a worse punishment than killing someone or capital punishment was ਉਹਦੇ ਕੇਸ ਕੱਟ ਦਿਓ। ਸਾਰੀ society, ਸਾਰੀ ਜਿਹੜੀ ਦੁਨੀਆ ਉਹਨੂੰ ਪ੍ਰਵਾਨ ਕਰਨੋਂ ਛੱਡ ਦਿੰਦੀ ਸੀਗੀ। So the deep importance of case is, yes, there are scientific importances as well। ਕਿ ਜਿਨ੍ਹਾਂ ਦੇ ਉੱਤੇ ਸਰੀਰ ਤੇ ਕੇਸ ਨੇ, how the pores are protected from the different molecules and chemicals ਜਿਹੜੇ society ਵਿੱਚ ਹੁੰਦੇ ਆ, ਉਹ ਤੋਂ ਸਾਨੂੰ ਬਚਾਅ ਹੁੰਦਾ। ਪਰ ਵੱਡੀ ਗੱਲ ਇਹ ਹੈ ਕਿ ਗੁਰੂ ਸਾਹਿਬ ਦਾ ਹੁਕਮ ਆ, ਤੇ ਜਿਹੜੇ ਗੁਰੂ ਕੇ ਸਿੱਖ ਨੂੰ ਆਪਣੇ ਕੇਸਾਂ ਨਾਲ ਪਿਆਰ ਆ, ਉਹਦੀ ਸਿੱਖੀ ਉੱਥੋਂ ਬਹੁਤ ਜ਼ਿਆਦਾ ਇੱਕ ਸਪਿਰਿਚੁਅਲ ਤੌਰ ਤੇ ਵੀ ਡਿਵੈਲਪਮੈਂਟ ਹੋ ਜਾਂਦੀ ਉਹਦੀ। Case don't only help us physically on our body, but they also help us in our spiritual journey as well। If you cut your case,
the pores inside of them, they need more protein to develop and grow more case. But ਜਿਹੜੇ case ਨਹੀਂ ਕੱਟਦੇ, the energy that's supposed to go towards our spiritual journey or things we're supposed to do in this world physically, it gets extracted towards those things. ਬਹੁਤ ਜ਼ਿਆਦਾ ਇਤਿਹਾਸ ਆ, ਭਾਈ ਤਾਰੂ ਸਿੰਘ ਦਾ ਇਤਿਹਾਸ ਪੜ੍ਹ ਲਓ. At the end of the day, ਦਾ ਮਹੱਤਵ ਇਹ ਹੈ ਕਿ ਜਿਹੜਾ ਗੁਰੂ ਕਾ ਸਿੱਖ ਆਪਣੇ ਗੁਰੂ ਨੂੰ ਪਿਆਰ ਕਰਦਾ, ਉਹਨੂੰ ਪਤਾ ਕਿ ਜੇ ਮੈਂ ਆਪਣੇ ਕੇਸਾਂ ਦੀ ਸਤਿਕਾਰ ਕਰੂੰਗਾ, ਪਿਆਰ ਕਰੂੰਗਾ, ਮੈਂ ਇੱਕ ਸ਼ੀਸ਼ੇ ਵਿੱਚ ਵੇਖੂੰਗਾ, ਮੈਨੂੰ ਕੋਈ ਗੁਰੂ ਕੇ ਸਿੱਖ ਦੀ ਪਛਾਣ ਆਊਗੀ, ਮੈਨੂੰ ਗੁਰੂ ਕਲਗੀਧਰ ਪਿਤਾ ਦੇ ਦਰਸ਼ਨ ਹੋਣਗੇ, ਉਹ ਆਪਣੇ ਕੇਸਾਂ ਦੀ ਕਿਤੇ ਬੇਅਦਬੀ ਨਹੀਂ ਕਰਦਾ. It's all about love for your case, whether you're a Singh or a Singhani. ਜਿਹੜੇ ਕੇਸ ਨੇ, these are a gift from Vaheguru, right? If you receive a gift and you cut it up, do you think the person would be happy that gave you the gift? They wouldn't like that, right? Maharaj ji blessed us with these gays. It's our responsibility to take care of these gays. And Guru Sahib ji gave us gays in all the parts that we need gays. Just like he was explaining, like if we didn't have gays here, our eyes would have dust in them all day. If we didn't have eyelashes, we would have dust and other particles in them all day. And gays are so important that, you know, if a Sikh that has gays does something wrong in their life and they go into Narak by any chance, then Guru Sahib Ji can pick that Sikh up and pachan their Sikh, that's my Sikh, and pick them up from their gays. But if we don't have any gays in our head, the Maharaj Ji can't take us out of the Narak. So, ਨਾਲ ਕੁਐਸਚਨ ਮਰਨ ਤੋਂ ਬਾਅਦ ਕੀ ਹੁੰਦਾ ਹੈ? ਜਿਹਦਾ ਆਪਣਾ ਆਸ਼ਾ ਆ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਮਰਜ ਹੋ ਜਾਣਾ, ਤੇ ਉਹਦੇ ਵਿੱਚ ਕੀ ਤੁਸੀਂ ਗੁਰੂ ਸਾਹਿਬ ਨੂੰ ਕਿੱਦਾਂ ਮਿਲਦੇ ਹੋ? ਵੇਖੋ ਜੀ, ਮਰਨ ਤੋਂ ਬਾਅਦ ਜਿਹੜੇ ਵੀ ਅਸੀਂ ਕਰਮ ਕੀਤੇ ਆ, ਉਹਦੇ ਮੁਤਾਬਕ ਸਾਨੂੰ ਅਗਲਾ ਜਨਮ ਮਿਲਦਾ. ਗੁਰੂ ਦੇ ਸਿੱਖ ਲਈ ਇਹ ਕੁਐਸਚਨ ਬੜਾ ਡੀਪ ਆ. ਇਹ ਤੇ ਪੂਰੇ 2 ਤੋਂ 3 ਘੰਟੇ ਵਿਚਾਰ ਚੱਲ ਸਕਦੇ ਆ ਕਿ ਜਿਹੜਾ ਮਰਨ ਤੋਂ ਬਾਅਦ ਪਰਲੋਕ ਦਾ ਰਸਤਾ ਕਿੱਦਾਂ ਦਾ, ਕਿੰਨਾ ਚਿਰ ਲੱਗਦਾ ਇਹ ਮਰਨ ਤੋਂ ਬਾਅਦ ਧਰਮਰਾਜ ਕੋਲ ਪਹੁੰਚਣ ਦਾ, ਕਿੰਨਾ ਚਿਰ ਲੱਗਦਾ ਅਗਲੀ ਜੂਨ 'ਚ ਜਾਣ ਦਾ, ਅਗਲੀ ਜੂਨ ਸਾਨੂੰ ਕਿੱਦਾਂ ਪ੍ਰਾਪਤ ਹੁੰਦੀ ਆ, ਕਿਹੜੇ ਕਰਮ ਮੁਤਾਬਕ ਸਾਨੂੰ ਕਿਹੜੀ ਜੂਨ ਮਿਲਦੀ ਆ. ਇਹ ਸਾਰੇ ਜਵਾਬ ਮਹਾਰਾਜ ਨੇ ਸਾਨੂੰ ਗੁਰਬਾਣੀ ਵਿੱਚ ਦਿੱਤੇ ਨੇ. In short, ਸੰਖੇਪ ਰੂਪ ਵਿੱਚ ਜਿਹੜਾ ਸੱਚਖੰਡ ਆ, ਉਹ ਇੱਕ ਪਰਮਾਨੈਂਟ ਜਗ੍ਹਾ. ਜਿਹੜਾ ਗੁਰੂ ਕਾ ਸਿੱਖ ਆ, ਉਹਨੂੰ ਨਾ ਸਵਰਗ ਦੀ ਇੱਛਾ ਨਾ ਨਰਕ ਦੀ ਇੱਛਾ. ਜਿਹੜੇ ਦੂਜੇ ਧਰਮ ਆ, ਉਹ ਸਵਰਗਾਂ ਦੀ ਗੱਲ ਕਰਦੇ ਆ, ਹੈਵਨ ਦੀ ਗੱਲ ਕਰਦੇ ਆ, ਔਰ ਆਪਣੇ ਧਰਮ ਮੁਤਾਬਕ ਉਹ ਜ਼ਿੰਦਗੀ ਦੇ ਮਰਨ ਤੋਂ ਬਾਅਦ ਉਹ ਦੱਸਦੇ ਆ ਕਿ ਤੁਸੀਂ ਕਿੱਥੇ ਜਾਣਾ. ਮਹਾਰਾਜ ਨੇ ਇਹ ਵੀ ਪ੍ਰਵਾਨ ਕੀਤਾ ਕਿ ਬਥੇਰੇ ਸਵਰਗ ਨੇ, ਬੜੀਆਂ ਪੁਰੀਆਂ ਨੇ, ਇੰਦਰਪੁਰੀ ਆ, ਲੋਕਪੁਰੀ ਆ, ਸ਼ਿਵਪੁਰੀ ਆ, ਔਰ ਅਨੇਕਾਂ ਪੁਰੀਆਂ ਨੇ. ਜਿਹੜਾ ਬੰਦਾ, ਜਿਹੜਾ ਡਿਸਾਈਪਲ ਆ, ਜਿਹਨੂੰ ਫੋਲੋ ਕਰਦਾ, ਉਹਦੇ ਮੁਤਾਬਕ ਜੇ ਉਹ ਗੁਰੂ ਦੇ ਰਸਤੇ ਨਹੀਂ ਤੁਰਦਾ, ਉਹ ਉੱਥੇ ਪਹੁੰਚ ਸਕਦਾ. ਪਰ ਜਿਹੜੀ ਅਲਟੀਮੇਟ ਡੈਸਟੀਨੇਸ਼ਨ ਆ, ਜਿਹੜੀ ਪਰਮਾਨੈਂਟ ਡੈਸਟੀਨੇਸ਼ਨ, ਉਹੀ ਹੈ ਕਿ ਸੱਚਖੰਡ ਜਾਣਾ. ਹੁਣ ਸੱਚਖੰਡ ਦੀ ਪ੍ਰਾਪਤੀ ਕਿੱਦਾਂ ਹੁੰਦੀ ਆ? ਜਿੰਨਾ ਚਿਰ ਸਾਡੇ ਕਰਮ ਸਾਡੇ ਨਾਸ ਨਹੀਂ ਹੁੰਦੇ, ਉਹਨਾਂ ਚਿਰ ਸਾਨੂੰ ਸੱਚਖੰਡ ਦੀ ਪ੍ਰਾਪਤੀ ਨਹੀਂ ਹੁੰਦੀ. ਮਹਾਰਾਜ ਦੀ ਬਾਣੀ ਦਾ ਫਰਮਾਨ ਹੈ ਕਿ ਗਿਆਨ ਪਿਆ ਤਹਿ ਕਰਮ ਹੈ ਨਾਸ. ਜਦੋਂ ਸਾਨੂੰ ਇਹ ਗਿਆਨ ਹੋ ਜਾਂਦਾ, ਬ੍ਰਹਮ ਗਿਆਨ ਹੋ ਜਾਂਦਾ, ਉਸ ਕੇਵਲ ਤੇ ਕੇਵਲ ਇਹ ਜਿਹੜਾ ਮਨੁੱਖਾ ਜਨਮ ਆ, ਇਸ ਵਿੱਚ ਹੀ ਹੁੰਦਾ. ਇਹ ਮਨੁੱਖਾ ਜਨਮ ਵਿੱਚ ਬਾਕੀ ਜਿੰਨੀਆਂ ਵੀ ਜੁਨੀਆਂ, ਉਹ ਭੋਗ ਜੁਨੀਆਂ ਨੇ. ਇਹ ਜਿਹੜਾ ਮਨੁੱਖਾ ਜਨਮ ਆ, ਇਹ ਕਰਮ ਜੁਨੀ ਆ. ਇਸ ਵਿੱਚ ਤੁਸੀਂ ਕਰਮ ਕਰਦੇ ਆ. ਹੁਣ ਇੱਕ ਨਿਸ਼ਕਾਮ ਕਰਮ ਹੁੰਦੇ ਆ, ਇੱਕ ਕਾਮਨਾ ਸਹਿਤ ਕਰਮ ਹੁੰਦੇ ਆ, ਇੱਕ ਉਹ ਕਰਮ ਹੁੰਦੇ ਆ ਜਿਹਨੂੰ ਆਪਾਂ ਮਾੜੇ ਕਰਮ ਕਹਿ ਦਿੰਦੇ ਆ. ਮਾੜੇ ਕਰਮ ਤੇ ਚੰਗੇ ਕਰਮਾਂ ਦਾ ਇੰਨਾ ਹੀ ਫਰਕ ਆ. ਜੇ ਚੰਗੇ ਕਰਮ ਕਰੋਗੇ ਤੁਹਾਨੂੰ ਸਵਰਗ ਮਿਲੂਗਾ, ਪਰ ਫਿਰ ਵੀ ਤੁਹਾਨੂੰ ਇਹ ਮਨੁੱਖਾ ਜਨਮ ਧਾਰਨ ਕਰਕੇ ਫਿਰ ਤੁਹਾਨੂੰ ਉਹਦਾ ਸੁੱਖ ਪਾਓਗੇ, ਤੇ ਫਿਰ ਹੀ ਇਹ 84 ਲੱਖ ਜੂਨ ਵਿੱਚੋਂ ਦੀ ਲੰਘਣਾ ਪੈਣਾ. ਮਾੜੇ ਕਰਮਾਂ ਕਰਕੇ ਤੁਹਾਨੂੰ ਨਰਕ ਪ੍ਰਾਪਤ ਹੋਊਗਾ, ਫਿਰ 84 ਲੱਖ ਜੂਨ ਵਿੱਚੋਂ ਲੰਘ ਕੇ ਫਿਰ ਮਨੁੱਖਾ ਜਨਮ ਮਿਲੂਗਾ, ਤੇ ਫਿਰ ਤੁਹਾਨੂੰ ਇਹ ਵਾਰੀ ਮਿਲੂਗੀ.
ਪਰ ਉਹ ਕਰਮਾਂ ਮੁਤਾਬਕ ਜਿਹੜਾ ਸਾਨੂੰ ਸਰਕਮਸਟੈਂਸ ਮਿਲਦਾ, ਜਿਹੜਾ ਸਾਨੂੰ ਓਪਰਚੁਨਿਟੀ ਮਿਲਦੀ ਆ, ਉਹ ਉੱਥੋਂ ਡਿਟਰਮਿਨ ਹੁੰਦੀ ਆ। ਪਰ ਗੁਰੂ ਕੇ ਸਿੱਖਾਂ ਨੇ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਉਹ ਉਦਾਹਰਨ ਦਿੰਦੇ ਹੁੰਦੇ ਆ ਕਿ ਚੰਗੇ ਤੇ ਮਾੜੇ ਕਰਮ ਇੱਦਾਂ ਸਮਝੋ, ਜਿਵੇਂ ਇੱਕ ਚੰਗੇ ਕਰਮ ਇੱਦਾਂ ਹੁੰਦੇ ਆ ਜੀ ਜਿਵੇਂ ਕਿਸੇ ਨੇ ਹੱਥ ਕੜੀਆਂ ਲਾਈਆਂ ਹੋਣ ਸਿਉਣੇ ਦੀਆਂ, ਤੇ ਜਿਹੜੇ ਮਾੜੇ ਕਰਮ ਉਹ ਇੱਦਾਂ ਸਮਝੋ ਕਿ ਕਿਸੇ ਨੇ ਜੰਗਾਲੀਆਂ ਹੋਈਆਂ, ਕੋਈ ਲੋਹੇ ਦੀਆਂ ਬੇੜੀਆਂ ਹੱਥ ਕੜੀਆਂ ਲਾਈਆਂ ਹੋਈਆਂ। ਲੱਗੀਆਂ ਹੱਥ ਕੜੀਆਂ ਨੇ ਜਿਹੜੇ ਕਰਮ ਨੇ ਉਹ ਸਾਨੂੰ ਇਹ ਜੰਜਾਲ ਵਿੱਚ ਜਨਮ ਮਰਨ ਦੇ ਚੱਕਰ ਵਿੱਚ ਪਾਉਂਦੇ ਨੇ। ਪਰ ਗੁਰੂ ਕੇ ਸਿੱਖ ਨੇ ਨਿਸ਼ਕਾਮ ਕਰਮ ਕਰਨੇ ਆ, ਕਾਮਨਾ ਰਹਿਤ ਕੰਮ ਕਰਨੇ ਆ, ਉਹ ਕਰਮ ਕਰਨੇ ਆ ਜਿਹੜੇ ਗੁਰੂ ਸਾਹਿਬ ਪ੍ਰਵਾਨ ਕਰਦੇ ਆ। ਜਦੋਂ ਅਸੀਂ ਉਹ ਕਰਮ ਕਰਦੇ ਆ, ਜਦੋਂ ਸਾਡਾ ਅੰਮ੍ਰਿਤਪਾਨ ਕਰਦੇ ਆ, ਮਹਾਰਾਜ ਨੂੰ 5 ਪਿਆਰੇ ਸਾਨੂੰ ਬਚਨ ਕਰਦੇ ਨੇ ਕਿ ਅੱਜ ਤੋਂ ਬਾਅਦ ਥੋੜਾ ਨਵਾਂ ਜਨਮ ਆ, ਪਿਛਲੇ ਜਨਮਾਂਤਰਾਂ ਦੇ ਕਰਮ ਸਭ ਨਾਸ ਹੋ ਜਾਂਦੇ ਆ। They all get destroyed, all get finished. You get a fresh opportunity. And now that's your opportunity to reunite with Paramatma and Vaheguru. That's really, really nice explanation. We've been trying to have that explanation here for the last 5 weeks, but this is probably the best I've ever heard. So, ਤੁਸੀਂ ਸੁਣ ਲਿਆ ਧਿਆਨ ਨਾਲ ਸੁਣਿਆ ਸਾਰਿਆਂ ਨੇ, ਆਪਾਂ ਰਿਕਾਰਡ ਕਰਨਾ ਸੀਗਾ, ਗਲਤੀ ਕਰ ਗਏ। ਇਹ ਕੋਈ ਗੱਲ ਨਹੀਂ, we'll go into deeper into it during the week. That was really good. So, ਅਸੀਂ ਇਹਦੇ ਵਿੱਚ ਕੋਸ਼ਿਸ਼ ਕਰਦੇ ਰਹੇ ਸਾਡਾ ਆਸ਼ਾ ਕੀ ਹੈ ਜੀਵਨ ਦਾ, what is our destination for our life, our camp ਜੀਵਨ life ਦੀ destination ਕੀ, destination for all of us is to ਗੋਬਿੰਦ ਮਿਲਣ ਕੀ ਹੈ ਤੇਰੀ ਵਧੀਆ, ਅਸੀਂ ਇਹ ਕੋਸ਼ਿਸ਼ ਕਰ ਰਹੇ ਸੀਗੇ। ਸੋ ਇਹਦੇ ਵਿੱਚ ਇੱਕ ਚੀਜ਼ ਇਹਨਾਂ ਨੂੰ ਬੱਚਿਆਂ ਨੇ ਗੱਲ ਕੀਤੀ ਸੀਗੀ ਵੀ ਜਿਹੜੇ ਵਿਸ਼ੇਸ ਕਰਦੇ ਨੇ, ਆਪਾਂ ਵਿਸ਼ ਕਰਦੇ ਨੇ, I wish I had this car, right, ਆਪਣੇ ਕੋਲ ਆਹ ਗੱਡੀ ਹੋਵੇ, ਆਹ ਘਰ ਹੋਵੇ, I wish। ਉਹ ਨਿਸ਼ਕਾਮ ਭਾਈ ਸਾਹਿਬ ਨੇ ਗੱਲ ਕੀਤੀ, ਨਿਸ਼ਕਾਮ ਜਿਹ 'ਚ ਕੋਈ ਵਿਸ਼ ਨਾ ਰੱਖ ਕੇ ਕਰਮ ਚੰਗੇ ਕਰਕੇ ਕਿਸੇ ਦਾ ਭਲਾ ਕਰਨਾ ਜਾਂ ਕੰਮ ਕਰਨੇ, ਗੁਰੂ ਸਾਹਿਬ ਦੀ ਭਗਤੀ ਕਰਨੀ, ਉਹ ਵੀ ਨਿਸ਼ਕਾਮ ਹੋ ਕੇ ਕਰਨੀ। ਇਹ ਔਖਾ ਕੰਮ ਬਹੁਤ ਹੈ ਭਾਈ ਸਾਹਿਬ, ਬਿਲਕੁਲ ਬਹੁਤ ਵੱਡਾ ਕੰਮ ਆ। ਪਰ ਇਹ ਆਪਾਂ ਜਦ ਤੱਕ ਗੱਲ ਨਹੀਂ ਕਰਦੇ, until we come and sit together and talk about this and understand how this really works, we're not going to understand how to actually do it. So I think this is a really good topic. So maybe ਇਹਦੇ ਤੇ ਆਪਾਂ ਥੋੜਾ ਹੋਰ elaborate ਕਰਾਂਗੇ। ਜੇ ਭਾਈ ਸਾਹਿਬ 2 ਮਿੰਟ ਹੋਰ ਕਰਨ ਤਾਂ ਆਪਾਂ ਆਪ ਜੀ ਕਰ ਸਕਦੇ elaborate ਤੇ 2 ਮਿੰਟ ਹੋਰ ਕਰਨੀ ਤੇ ਕਰ ਸਕਦੇ, ਆਪਣੇ ਕੋਲ 5 ਮਿੰਟ ਦਾ ਸਮਾਂ ਹੋਰ ਹੈਗਾ। ਨਹੀਂ, ਤੁਸੀਂ ਉਹ ਗੱਲ ਕੀਤੀ ਸੀ ਕਿ ਡਿਜ਼ਾਇਰਸ ਹੈ ਨਾ, ਆਸਾਂ, ਜਿਹੜੀਆਂ ਸਾਡੀਆਂ ਆਸਾਂ ਜ਼ਿੰਦਗੀ ਦੀਆਂ, ਜਿਹੜੀਆਂ ਆਸਾਂ ਜ਼ਿੰਦਗੀ ਦੀਆਂ, ਉਹ ਵੀ ਸਾਨੂੰ ਇਸ ਮਨੁੱਖਾ ਜਨਮ ਵਿੱਚ ਇੱਕ ਡੋਬ ਕੇ ਰੱਖ ਦਿੰਦੀਆਂ। Your desires drown you. You get drowned in desires. ਜਿਹੜੀਆਂ ਇੱਛਾ ਹੁੰਦੀਆਂ ਜਾਂ ਆਸਾਂ ਹੁੰਦੀਆਂ ਉਹ ਕਿਤੇ ਮੁੱਕਦੀਆਂ ਨਹੀਂ ਮਨੁੱਖ ਦੀਆਂ। ਬਚਪਨ ਵਿੱਚ ਹੋਰ ਹੁੰਦੀਆਂ, ਜਵਾਨੀ ਵਿੱਚ ਹੋਰ ਹੁੰਦੀਆਂ, ਜਦੋਂ ਬੱਚੇ ਹੋ ਜਾਣ ਉਦੋਂ ਹੋਰ ਹੁੰਦੀਆਂ, ਜੋ ਬਜ਼ੁਰਗ ਹੋ ਜਾਵੇ ਉਦੋਂ ਹੋਰ ਹੁੰਦੀਆਂ, ਇਹ ਕਿਤੇ ਨਹੀਂ ਮੁੱਕਦੀਆਂ। ਤੇ ਜਿੰਨੀਆਂ ਸਾਡੀਆਂ ਆਸਾਂ ਹੁੰਦੀਆਂ, ਆਸਾਂ ਤੋਂ ਹੀ ਕਰਮਗਾਹ ਅਸੀਂ ਕਰਦੇ ਹਾਂ। ਤੇ ਜੇ ਸਾਡੀ ਆਸ ਇਹੀ ਹੋਵੇ, ਜਿਵੇਂ ਭਾਈ ਸਾਹਿਬ ਨੇ ਇਹ ਗੱਲ ਕੀਤੀ ਹੈ ਕਿ ਪਰਮਾਤਮਾ ਨੂੰ ਮਿਲਣ ਦੀ, ਗੁਰੂ ਘਰ ਵਿੱਚ ਸੇਵਾ ਕਰਨ ਦੀ, ਅਸੀਂ ਆਪਣੇ ਆਪ ਨੂੰ ਪੰਥ ਤੋਂ ਵੱਖਰਾ ਨਾ ਸਮਝੀਏ। ਪੰਥ ਸਾਡਾ, ਪੰਥ ਦੀ ਸੇਵਾ ਕਰਨ ਦੀ। ਇਹ ਜਿਹੜਾ ਪੰਥ ਹੈ, ਕਲਗੀਧਰ ਪਿਤਾ ਜੀ ਨੇ ਆਪਣੇ ਚਾਰੇ ਲਾਲ ਵਾਰ ਕੇ ਮਹਾਰਾਜ ਜੀ ਨੇ ਇੰਨਾ ਵੱਡਾ ਕੀਤਾ, ਹੈ ਨਾ। ਇੱਕ ਬਚਨ ਆਉਂਦਾ ਇਤਿਹਾਸ ਵਿੱਚ ਕਿ ਜਦੋਂ 5 ਪਿਆਰਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛਿਆ, ਮਹਾਰਾਜ ਅਸੀਂ ਆਪਣੇ ਸੀਸ ਦਿੱਤੇ ਅੰਮ੍ਰਿਤ ਦੇ ਬਾਬਤ, ਤੁਸੀਂ ਕੀ ਦੋਗੇ? ਮਹਾਰਾਜ ਜੀ ਨੇ ਬਚਨ ਕੀਤੇ ਸੀਗੇ ਕਿ ਪਹਿਲਾਂ ਪਿਤਾ ਘਟਾਇਆ, अब बेटे कटाऊंगा, गुरु नानक का बाग खून जिगर से फैलाऊंगा। कि this बाग, this garden that Guru Nanak Dev Ji Maharaj planted, I'm going to make it blossom with my heart, with my jigara and my blood. What was Guru Maharaj's heart? It was their Char Sahibzade, their blood, it was their parivar. पर महाराज ने सब कुछ वार के वो जिहड़ा बगीचा बाग लाया सीगा साडे लई, आह जिहड़ा बगीचा जिहदे अगे आपां बैठे हैं सारे, महाराज ने अपना सब कुछ कुर्बान कर दिता। ते महाराज जी ने वो स्टैंडर्ड सैट कर दिता कि साडा स्टैंडर्ड की आ। ते जिन्नियां भी पिछलियां पीढ़ियां होईयां, जिन्ने भी पिछे साडे सूरबीर बहादुर योधे होए, गुरसिख होए, वड्डे तो वड्डे, ਉਹਨਾਂ ਨੇ ਕੁਰਬਾਨੀ ਦੇਣ ਵਾਸਤੇ, ਪੰਥ ਵਾਸਤੇ ਇਹ ਨਹੀਂ ਕਿਤੇ ਸੋਚਿਆ ਕਿ ਸਾਡੀ ਜੀ ਜ਼ਿੰਦਗੀ ਦੀ ਆਸ ਇੱਛਾ ਹੈ, ਅਸੀਂ ਘਰ ਪਾ ਲਈਏ, ਸਾਡੇ ਪੋਤੇ ਪੋਤੀਆਂ ਹੋਣ, ਸਾਡਾ ਆ ਹੋਵੇ।
ਬਥੇਰੇ ਗੁਰਸਿੱਖ ਹੋਏ ਆ। ਭਾਈ ਮਨੀ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਸ਼ਹੀਦ ਕਰ ਦਿੱਤਾ। ਅਜੋਕੇ ਸਮੇਂ ਵਿੱਚ ਵੀ ਗੁਰਸਿੱਖ ਹੋਏ ਆ ਜਿਨ੍ਹਾਂ ਨੇ 8-8 9-9 ਪਰਿਵਾਰ ਦੇ ਸ਼ਹੀਦ ਹੋਏ ਆ। ਜਿਹੜੀ ਸ਼ਹੀਦੀ ਹੈ ਇਹ ਇੱਕ ਦਾਤ ਆ, ਪਰ ਇਹ ਦਾਤ ਬਹੁਤ ਵੱਡੀ ਹੈ। ਗੁਰੂ ਮਹਾਰਾਜ ਜੀ ਨੇ ਆਪ ਇਹ ਦਾਤ ਆਪਣੇ ਝੋਲੀ ਪਵਾਈ ਤੇ ਸਾਨੂੰ ਸਿਖਾਇਆ ਕਿ ਕਿੱਦਾਂ ਇਹ ਪੰਥ ਦੀ ਸੇਵਾ ਕਰਨੀ ਹੈ। ਸੋ ਹਾਂ, ਦੁਨੀਆ ਦੀਆਂ ਇੱਛਾਵਾਂ ਹੁੰਦੀਆਂ ਕਿ ਸਾਡੇ ਬੱਚੇ ਪੜ੍ਹੇ ਲਿਖੇ ਹੋਣ, ਸਾਡੇ ਬੱਚੇ ਐਂ ਕਰਨ ਉਹ ਕਰਨ, ਪਰ ਸਭ ਤੋਂ ਵੱਡੀ ਇੱਛਾ ਇਹੀ ਆ ਕਿ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇੱਛਾ ਸੀ, ਕਬ ਜਬ ਆਪ ਕੀ ਓਦ ਨਿਦਾਨ ਬਨੈ ਅਤ ਹੀ ਰਣ ਮੈਂ ਤਬ ਜੂਝ ਮਰੋ। If you look, we're talking about desires. If you look at Guru Gobind Singh Ji Maharaj's Bani, nowhere else Guru Gobind Singh Ji Maharaj gives an example of what their desire is. In Dasa Maharaj's Bani, they write down a desire. They say, my desire is that when my last breath is when I breathe my last breath upon this earth, may I be in the battlefield fighting for justice and righteousness. ਇਹ desire ਗੁਰੂ ਮਹਾਰਾਜ ਜੀ ਆਪਣੀ ਇੱਛਾ, ਆਪਣੀ ਜੋ ਉਹਨਾਂ ਦੀ ਆਸਾ ਸੀਗੀ ਉਹ ਆਪਣਾ ਸਾਂਝੀ ਕਰਦੇ ਖਾਲਸੇ ਨਾਲ, ਰਾਈਟ। ਸੋ ਇਫ ਵੀ ਨੋ that was ਗੁਰੂ ਮਹਾਰਾਜ ਦੀ ਇੱਛਾ, ਤੇ ਅਸੀਂ ਗੁਰੂ ਮਹਾਰਾਜ ਦੇ ਬੱਚੇ ਹਾਂ, ਤੇ ਸਾਡੀ ਕੀ ਇੱਛਾ ਹੋਣੀ ਚਾਹੀਦੀ ਹੈ? ਵੱਡੇ ਵੱਡੇ ਮਕਾਨ, ਗੱਡੀਆਂ, ਜਾਂ ਘੁੰਮਣਾ ਫਿਰਨਾ, ਜਾਂ ਪੰਥ ਪ੍ਰਤੀ ਸਾਡੀ ਦ੍ਰਿੜਤਾ ਤੇ ਸਾਡੀ ਨਿਸ਼ਠਾ ਤੇ ਜਿਹੜੀ ਸਾਡੀ ਜ਼ਿੰਮੇਵਾਰੀ ਆ। ਕਿਉਂਕਿ ਜ਼ਿੰਮੇਵਾਰੀ ਇਹ ਬਹੁਤ ਛੋਟੀ ਉਮਰ 'ਤੇ ਪਾਈ ਜਾਂਦੀ ਹੈ ਸਿੱਖ ਕੌਮ 'ਤੇ। You're not a child for a long time in the Sikh Panth, because ਬਾਬਾ ਫਤਿਹ ਸਿੰਘ, ਬਾਬਾ ਜੁਝਾਰ ਸਿੰਘ, ਜਿੰਨੇ ਵੀ ਸਾਹਿਬਜ਼ਾਦੇ ਸੀਗੇ, ਜਿੰਨੇ ਵੀ ਸਾਡੇ ਗੁਰਸਿੱਖ ਹੋਏ ਆ, ਛੋਟੇ ਉਮਰ 'ਚ ਉਹਨਾਂ ਨੇ ਕੁਰਬਾਨੀਆਂ ਬਹੁਤ ਵੱਡੀਆਂ ਵੱਡੀਆਂ ਦੇ ਦਿੱਤੀਆਂ। ਐਗਜ਼ਾਮਪਲਸ ਫॉर ਅਸ ਕਿ ਈਚ ਐਂਡ ਐਵਰੀ ਗੁਰਸਿੱਖ ਇਹ ਜ਼ਿੰਮੇਵਾਰੀ ਪੰਥ ਦੀ ਬਚਪਨ 'ਚ ਹੀ ਪਾਈ ਜਾਂਦੀ ਹੈ, ਜਵਾਨੀ 'ਚ ਹੀ ਪਾਈ ਜਾਂਦੀ ਹੈ। ਇਹ ਨਹੀਂ ਕਿ ਤੁਸੀਂ ਬਜ਼ੁਰਗ ਹੋ ਕੇ ਤੁਹਾਨੂੰ ਕੌਮ ਦਾ ਕੋਈ ਸੋਚਣਾ ਪੈਣਾ, ਇਹ ਛੋਟੀ ਉਮਰ 'ਚ ਹੀ ਸੋਚਣਾ ਸ਼ੁਰੂ ਕਰਨਾ ਪੈਣਾ ਸਾਨੂੰ। ਵਾਹਿਗੁਰੂ, ਧੰਨਵਾਦ ਭਾਈ ਸਾਹਿਬ ਜੀ, ਬਹੁਤ ਬਹੁਤ। ਸੋ ਕੱਲ੍ਹ ਸਾਰਿਆਂ ਨੇ 12:30 ਇੱਥੇ ਆਉਣਾ, ਤੇ ਭੈਣ ਜੀ ਨੇ ਜਿਹੜਾ ਆਪਣਾ ਤੀਮ ਸ਼ਬਦ ਆ, ਭੈਣ ਜੀ ਨੂੰ ਬੇਨਤੀ ਕਰਾਂਗੇ ਵੀ 2 ਲੈਣਾ ਜ਼ਰੂਰ ਗਾ ਕੇ ਅੱਖਾਂ ਮੀਟ ਕੇ ਸਾਰਿਆਂ ਨੇ ਪ੍ਰੇਮ ਜਿਆਰ ਸਾਹਿਤ 2 ਲੈਣਾ ਗਾ ਕੇ ਫਿਰ ਆਪਾਂ ਸਮਾਪਤੀ ਫਤਿਹ ਬੁਲਾ ਕੇ ਉੱਠਣਾ ਸਾਰਿਆਂ ਨੇ। ਭੈਣ ਜੀ ਕਰਿਓ ਜੀ ਕਿਰਪਾ। ਪ੍ਰਭ ਪਾਸ ਜਨ ਕੀ ਅਰਦਾਸ, ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਤੂੰ ਸੱਚਾ ਸਾਈਂ, ਤੂੰ ਰਖਵਾਲਾ ਸਦਾ ਸਦਾ, ਤੂੰ ਰਖਵਾਲਾ ਸਦਾ ਸਦਾ, ਤੂੰ ਰਖਵਾਲਾ ਸਦਾ ਸਦਾ, ਹੋ ਤੁਧ ਧਿਆਈ, ਹੋ ਤੁਧ ਧਿਆਈ, ਹੋ ਤੁਧ ਧਿਆਈ।